जस्टी देख रहे हो मैं के पी सिंह टू द पॉइंट व्यू सब का स्वागत करता है। पंजाब सरकार से पांच वड्डे मंत्रियों से कथित भ्रष्टाचार के इल्जाम लग रहे हैं, तो विरोधी उन्होंने लगातार घेरते पे आ, तो हुण आम आदमी पार्टी शिकायत कर राज्यपाल को पहुँच गई है। वो पांच किहड़े मंत्री है तस्वीरें तुम देख सकते हो जिन्होंने घेरिया जा रहा विरोधी धिरों वालों, तो नवजोत सिंह सिद्धू से भी शिकायत की जा रही है कि नवजोत सिंह सिद्धू इस पूरे मुद्दे पर बोलते क्यों नहीं पे। इस तो पहला तो बहुत बोलते हैं 75-25 हूँ क्यों नहीं बोलते पे। बहुत सारे सवाल है पंजाब के पांच वजीर घेरे है, तो साढ़ा सवाल एक होगा किहड़े कैप्टन हाथ क्लीन चिट। विरोधी धिर के आगू हरपाल चीमा क्या घिरे पहला सुन लीए तुरंत प्रभाव जो डिसमिस किया जाए लखा ही दलित विद्यार्थियों के स्कॉलरशिप खा के उन्होंने भविख न खिलवाड़ किया गा एजुकेशन राइट है जरा है सिक्ख्या का अधिकार है जरा खोया गया। और दूजा राणा सोढ़ी जी जिन्होंने दो बार कंपनसेशन लिया गया और पंजाब के खजाने पर जोड़ा मैं समझता बहुत बड़ा बोझ पाया गया उन्होंने खिलाफ। तीजा सरदार बलबीर सिंह सिद्धू जिन्होंने पहला फतेह किट के घोटाला किया, पहला उन्होंने जो कोरोना महामारी पीक से उस समय कोरोना के किटा जिहड़ियां फतेह किटा खरीदियां उहदे विच वड्डा घोटाला किया। हुण जिहड़ा उन्होंने अपने हल्के दे विच पैंदे पिंड बलौंगी दे विच 10 एकड़ जिहड़ी जमीन आ उह गऊशाला दे नां ते लै के अपने घर च रजिस्टर करवाई आ, अपने ऑफिस के नाते रजिस्टर करवाई आ और बहुत वड्डा कपड़ा लगभग 100 करोड़ तो उपर का कपड़ा उन्होंने किया गा। और उस तो बाद भारत भूषण आशू जिहड़ा कि लंबे समय तो लगातार विवादों के रहा गा, लंबे समय तो लगातार किसी ना किसी रूप के कपड़े सामने आ रहे हैं गे। हुण नवा कपड़ा कि जंडियाला गुरु के विच एक इंस्पैक्टर द्वारा अठ के करीब जोड़े है गे गडाउन वो पूरे के पूरे साफ कर दिए गए हैं गे। और लगभग 20 करोड़ रुपए का अनाज जिहड़ा गरीब लोगों वंडिया जाना सीगा जिहड़ा आम जनता वंडिया जाना सीगा उहदे विच बहुत वड्डा घोटाला किया गया। और इस तो बाद सुंदर शाम अरोड़ा जी जिहड़े जिन्होंने पहला जो प्लाटा की वंड हुई सी उन्होंने डिपार्टमेंट जो प्लाटा की वंड हुई सी उहदे विच वड्डे घोटाले किए उन्होंने फर्जीवाड़ा किया। तो वड्डा सवाल असी इको पुछांगे कथे भ्रष्टाचार के मामले घिरे वजीरां ते पंजाब सरकार तो किहड़ी कार्रवाई की उम्मीद, इस सवाल ते बहस होगी पैनल साडा मौजूद होना तुहाडा तारफ करवाउणा फटाफट। तो उस तो बाद डिबेट शुरू करते हैं प्रसम मनजीत सिंह पोलिटिकल एनलिस्ट ने, प्रसम मनजीत सिंह बहुत स्वागत है। प्रिंस कुलर कांग्रेस स्पोक्सपर्सन है PYDB नाल जुड़े हुए हैं पंजाब यूथ डेवलपमेंट बोर्ड नाल। कुलर साहब तुहाडा बहुत स्वागत है। दे मान आम आदमी पार्टी स्पोक्सपर्सन है, 90 तो चोणां लड़ चुके हैं, तो अदाकार भी ने गायक भी ने तो सियासतदान भी ने। दे मान तुहाडा बहुत स्वागत है। कृष्णपाल शर्मा जिला योजना बोर्ड मोहाली के 2 साल चेयरमैन भी रहे हैं, श्रोमणी अकाली दल स्पोक्सपर्सन है कृष्णपाल शर्मा जी, तुहाडा बहुत स्वागत है। सब तो पहला सवाल प्रिंस कुलर तुहानूं करना चाहूँगा। प्रिंस कुलर जी, पांच वजीरां ते इल्जाम लाए विरोधी धिरां ने जी, पंजां नूं क्लीन चिट तुहाडे वल्लों? देखो गल ये आ कि पी जी आम आदमी पार्टी दा जितना आपां देखदे आ रहे ना को अपना तो कोई मुद्दा नहीं है, कोई विजन नहीं, ना कोई ब्ल्यू प्रिंट आ, ये सिर्फ खबरां बटोरन की सियासत करते हैं। अज भी उस तहत उस कड़ी दे जिहड़ी इन्हां दी चल रही है रणनीति उहदे तहत गवर्नर साहब नूं मिले आ। तुसीं मैनूं देखो एक आरोप साबित होना एक इल्जाम लाउणा उह दोवां च बहुत फर्क है। ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਨਾ? ਮੈਂ ਸਿੱਧਾ ਸਵਾਲ ਕਰਾਂ, ਮੈਂ ਤੇ ਕਹਿ ਰਿਹਾ ਜੀ ਕਲੀਨ ਚਿੱਟ ਹੈ, ਬਿਲਕੁਲ ਕਲੀਨ ਚਿੱਟ ਹੈ, ਬਿਲਕੁਲ ਪੰਜਾਂ ਨੂੰ ਕਲੀਨ ਚਿੱਟ ਹੈ ਜੀ। ਮੁੱਖ ਮੰਤਰੀ ਵੱਲੋਂ ਕਲੀਨ ਚਿੱਟ ਹੈ ਜਾਂ ਬਿਲਕੁਲ ਮੁੱਖ ਮੰਤਰੀ ਸਾਹਿਬ ਵੱਲੋਂ ਕਲੀਨ ਚਿੱਟ ਹੈ ਜੀ। ਅੱਛਾ ਦੇਮਾਨ, ਤੁਹਾਡੇ ਇਲਜ਼ਾਮਾਂ 'ਚ ਕੋਈ ਦਮ ਨਹੀਂ ਹੈਗਾ, ਤੁਸੀਂ ਮੀਡੀਆ ਸੁਰਖੀਆਂ ਬਟੋਰਨ ਦਾ ਕੰਮ ਕਰਦੇ ਹੋ, ਅੱਜ ਵੀ ਮੀਡੀਆ ਨੇ ਤੁਹਾਨੂੰ ਤਾਂ ਹੀ ਬਿਠਾ ਲਿਆ। ਕੁਲਰ ਸਾਹਿਬ, ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਸਾਧੂ ਧਰਮ ਸੋ ਚੋਰ ਆ, ਆ ਜਿਹੜੇ ਮੰਤਰੀ ਨੇ ਇਹਨਾਂ ਦਾ ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ। ਸਾਡੇ ਹਰਪਾਲ ਚੀਮਾ ਜੀ ਅੱਜ ਗਵਰਨਰ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇ ਕੇ ਕਿ ਇਹਨਾਂ ਤੇ ਕਾਰਵਾਈ ਕਰੋ। ਮੈਨੂੰ ਤਾਂ ਸਮਝ ਨਹੀਂ ਆਉਂਦੀ ਖੁੱਲਰ ਸਾਹਿਬ, ਤੁਹਾਨੂੰ ਰਾਜਨੀਤੀ ਜ਼ਿਆਦਾ ਸਮਝ ਹੈ ਨਹੀਂ ਜਾਂ ਪੰਜਾਬ ਦੇ ਲੋਕਾਂ ਤੁਸੀਂ ਭਰਾ ਨਹੀਂ ਕਰਨਾ ਚਾਹੁੰਦੇ। ਕਾਂਗਰਸ ਜਿਹੜੀ ਆ ਨਾ ਜੀ, 1 ਨੰਬਰ ਦੀ ਭ੍ਰਿਸ਼ਟ ਪਾਰਟੀ ਹੋ ਗਈ ਆ। ਔਰ ਬੱਚਾ ਬੱਚਾ ਪੰਜਾਬ ਦਾ ਜਾਣਦਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਇਹਦੇ ਜਿਹੜੇ ਕਮਾਊ ਪੁੱਤ ਨੇ ਨਾ, ਕਹੇ ਸਾਰੇ ਮੰਤਰੀ, ਇਹ ਸਾਰੇ ਆਪਣੀਆਂ ਆਪਣੀਆਂ ਜੇਬਾਂ ਭਰ ਰਹੇ ਆ। ਮੈਂ ਨਾਭੇ ਤੋਂ ਇਲੈਕਸ਼ਨ ਲੜੀ ਸੀ, ਇੱਥੇ ਸਾਧੂ ਧਰਮ ਸੋਧ MLA ਆ ਤੇ ਪੰਜਾਬ ਸਰਕਾਰ 'ਚ ਮੰਤਰੀ ਆ ਜੀ।
नाभे का बच्चा बच्चा जानता कि साहब धर्म सुत एक नंबर का चोर है जी। हुण तुसीं होर सबूत की चाहिए दसो। नहीं ढाडे मान साहब ढाडे चोर कहना किसी ने चोर नहीं हो जाना जी, वो एडा ही चोर से फिर तुम क्यों ना जित गए, तुम क्यों हार गए चोन लड़ी सी। जिहड़ी राजनीति तजर्बे की गल करते हो ना मान साहब ढाडे तो ज्यादा तजर्बा रखते हैं असीं, तुसीं ते हले झूठी राजनीति करते हो, तुसीं करते हो झूठी झूठी राजनीति। ठीक है पहली गल जिन्नी देर इंजाम किसी ते साबित नहीं ना हुंदे आपां किसी नूं कह नहीं सकदे अपनी शब्दावली नूं ठीक करो। एक मिनट टेक ले लिए पिंडां दे साहब तरसो बढ़ नहीं सकदा जिन्ना विरोध हो रिहा किसान जथेबंदियां कर रहीयां हैं। जो आम आदमी पार्टी ने इल्जाम लाए है पांच मंत्रियों से, अकाली दल भी उन्होंने नाल खड़ा आम आदमी पार्टी के? देखो अकाली दल आम आदमी पार्टी दे नाल खड़ा नहीं खड़ा इस सवाल कोई मैंने नहीं रखदा। पंजाब नाल खड़े हो? पंजाब नाल खड़े हो केपी सिंह जी? असी पंजाब नाल खड़े हां, पंजाब दे लोकां नाल खड़े हां। असल गल ये है भी जेड़ी गल अज आम आदमी पार्टी ने कही है ये गल्लां सारी पहला कांग्रेस दे लीडर साहबान बारी बारी सारे कह चुके हैं, उन्हां दे इन्हां दे अपने वजीर अपने एमएलए सारे दिल्ली जाके एक दूसरे की फाइलां संबंधी दे के आए सी और एक दूसरे नूं माफिया तक कहा सी। इहदे च कोई आम वर्कर या लीडर नहीं, कांग्रेस दे साबका प्रेजिडेंट रहे सरदार शमशेर सिंह ढुल्लों, सरदार प्रताप सिंह बाजवा, ईवन जिहड़े वर्तमान नवजोत सिंह सिद्धू जी भी बने आ, इन्हां सारिआं ने सरकार दा कच्चा चिट्ठा लिजा के दिल्ली खोलिया सी कि सरकार हर फ्रंट ते फेल है। और ईवन एक वर्ड होर आम मीडिया च भी नशर होया सी कि पंजाब च चोणां आण वालियां की मूंह लैके जावांगे, इह मीडिया च इन्हां दे साबका प्रधान साबका वजीरां ने कहा। इह गल अज सारा पंजाब दा बच्चा बच्चा जाणदा कि पंजाब दा हर व्यक्ति अपने आप नूं ठगिया महसूस कर रिहा। अज जो गल्लां विरोधी धिर कह रहा है इह गल्लां कुछ समां पहलां सरदार नवजोत सिंह दी अगवाई च पूरी 80% कांग्रेस दे विधानकार इह गल्लां कह रहे सी। नवजोत सिंह सिद्धू जी नूं कांग्रेस दी प्रधानगी मिल गई तां ओह सारी गल्लां ते इक वारी फाइल दब गई। कृष्णपाल शर्मा जी तुसी सिद्धू साहब दे सवाल कर लियो, मैनूं कोई दिक्कत नहीं। मैनूं दसो जो ये साहू सिंह धर्मसोत इल्जाम ला रही आम आदमी पार्टी, अकाली दल भी यह कहता रहा, बलबीर सिंह सिद्धू बारे तुसी कुछ कहना चाहोगे? बलबीर सिंह सिद्धू ते इल्जाम लाए जा रहे हैं गौशाला। हाँ हर एक बारे कहना चाहांगा सरदार साधु सिंह धर्मसोत जी करके लखां दलित विद्यार्थियों का भविख खतरे च पिया और एक कोई इस गल तो मुनकर नहीं हो सकता कि पोस्ट मैट्रिक स्कॉलरशिप घोटाला होया और एक गल इन्हां दे अपने कृष्णपाल शर्मा जी एक मिनट, जे एक घोटाला होया साधु सिंह धर्मसोत हरा दे मंत्री रहिंदिआं ते जे उहदी जांच होनी चाहिए तो पिछली सरकार वेले दी होनी चाहिए, विरोधी भी डिमांड करते पे है, उहदे विच तुसीं भी करोगे कृष्णपाल शर्मा जी? हर एक दी जांच होनी चाहिए, कोई किसे पार्टी च रह के अगर गलत काम करता है उन्हें कोई पार्टी क्लीन चिट नहीं दे सकती जिस तरह सीएम साहब दे रहे सरदार साधु सिंह धर्मसोत नूं। अज एक कैबिनेट वजीर केपी सिंह जी किन्ने हैरानी वाली गल है कि बड़ौंगी पिंड दी पंचायत दी जमीन पंचायत तो वीडियो दबका मार के चिट्ठी लिखदा पंचायत नूं कि तुसी लीज डीड कराओ इहदी जल्दी, वीडियो साहब चिट्ठी लिखदे आ। और उस ट्रस्ट दा गौशाला ट्रस्ट दा मैंबर कौन है? सरदार बलबीर सिंह सिद्धू। ओ किसे होर नूं ही बना दिओ, ठीक तुसी कैबिनेट वजीर हो। एक मिनट इहनां दा जवाब दे रहा मैं शर्मा जी दा। शर्मा जी बड़े तुसी सियाने हो, बड़े सूझवान नेता हो, तुसी प्लानिंग बोर्ड दे चेयरमैन भी रहे हो। शर्मा साहब जिहड़े लीडर इनीशिएटिव करदे हुंदे आ, जे गौशाला लई जमीन दित्ती गई कोई सोशल कॉज लई गई उहदे च की नुकसान हो गया, की घपला हो गया उहदे च? सरकार ने नॉर्म्स दे मुताबिक दित्ती है,
ਦੂਜੀ ਗੱਲ ਵਜੀਫਿਆਂ ਦੇ ਘਟਾਲਿਆਂ ਦੀ ਖੁੱਲਰ ਸਾਹਿਬ ਖੁੱਲਰ ਸਾਹਿਬ ਇੱਕ ਮਿੰਟ ਖੁੱਲਰ ਸਾਹਿਬ ਤੁਹਾਡੇ ਤੇ ਇਲਜ਼ਾਮ ਇਹ ਲੱਗਦੇ ਪਏ ਆ ਤ੍ਰਿਪਤ ਰਜਿੰਦਰ ਬਾਜਵਾ ਤੇ ਬਲਵੀਰ ਸਿੱਧੂ ਨੇ ਇਹ ਮਿਲ ਕੇ ਸਾਰਾ ਕੁਝ ਕੀਤਾ ਇੱਕ ਦੂਜੇ ਨੂੰ ਕੰਪਨਸੇਟ ਕੀਤਾ ਹੋਣਾ ਕਿ ਜੀ ਮੈਂ ਅੱਗੇ ਗੱਲ ਕਹੀ ਆ ਕਿ ਤੁਸੀਂ ਇਲਜ਼ਾਮ ਤੇ ਤੁਹਾਡੇ ਤੇ ਲਾ ਦਿੰਨਾ ਮੈਂ ਇਲਜ਼ਾਮ ਲਾਉਣ ਦੀ ਕਿਹੜੀ ਗੱਲ ਹੈ ਇਹਨਾਂ ਕੋ ਵਿਰੋਧੀਆਂ ਕੋ ਮੈਂ ਤੁਹਾਨੂੰ ਦੱਸਿਆ ਇਹਨਾਂ ਕੋ ਕੋਈ ਮੁੱਦਾ ਹੀ ਨਹੀਂ ਹੈ ਤੁਸੀਂ ਸਰ ਤੁਸੀਂ ਸਰ ਨੋਟਿੰਗ ਪੜੀ ਹੈ ਉਹ ਇਹਨਾਂ ਕੋ ਕੋਈ ਮੁੱਦਾ ਨਹੀਂ ਹੈਗਾ ਕਿ ਪੀਜੀ ਸਾਹਿਬ ਮੁੱਦੇ ਪੜੇ ਨੇ ਇਹਨਾਂ ਕੋ ਕੋਈ ਮੁੱਦਾ ਨਹੀਂ ਹੈ ਸਿਵਾਏ ਖਬਰਾਂ ਬਟੋਰਨ ਦੇ ਚਲ ਹਲੇ ਤੱਕ ਪੰਜਾਬ ਦੇ ਲੋਕ ਲੋਕਾਂ ਦਾ ਤੁਸੀਂ ਕੋਈ ਇੱਕ ਵੀ ਕੰਮ ਇਹਨੂੰ ਦੱਸੋ ਜਿਹੜਾ ਪੂਰਾ ਕੀਤਾ ਹੋਵੇ ਦੱਸੋ ਜਰਾ ਕਿਹੜਾ ਕੰਮ ਪੂਰਾ ਕੀਤਾ ਪੰਜਾਬ ਦੇ ਲੋਕਾਂ ਦਾ ਵਾਦਾ ਕੀਤਾ ਜੀ ਇੱਕ ਦਿਨ ਨਾ ਇਹਨਾਂ ਨੂੰ ਮਾਨ ਸਾਹਿਬ ਨੂੰ ਬੜਾ ਹੁੰਦਾ ਕਿ ਕੰਮ ਕੋਈ ਨਹੀਂ ਕੀਤਾ ਇੱਕ ਦਿਨ ਨਾ ਤੁਸੀਂ ਕੰਮਾਂ ਤੇ ਡਿਬੇਟ ਰੱਖ ਲਓ ਦੋ ਤਿੰਨ ਦਿਨ ਰੈਗੂਲਰ ਇਹਨਾਂ ਨੂੰ ਕੰਮ ਗਿਣਾ ਦੇਾਂਗੇ ਤੇ ਆਪਣੇ ਦਿੱਲੀ ਦੇ ਲਿਸਟ ਲੈ ਆਉਂ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ ਛੋਟਾ ਬ੍ਰੇਕ ਲੈ ਲਵਾਂ ਪਲੀਜ਼ ਪਲੀਜ਼ ਕਿਰਪਾ ਕਰਕੇ ਰੁਕ ਜਾਓ ਆਪਾਂ ਇਦਾਂ ਨਾ ਕਰੀਏ ਡਿਬੇਟ ਕਿਸੇ ਨੂੰ ਸਮਝ ਨਹੀਂ ਆਉਣੀ ਕੀ ਦੇ ਨਹੀਂ ਸਕਦੇ ਮੈਂ ਥੋੜਾ ਬ੍ਰੇਕ ਲੈ ਕੇ ਵਾਪਸ ਆਉਂਗਾ ਵਾਪਸ ਆ ਰਿਹਾ ਦੇਵਮਾਨ ਜੀ ਰੁਕ ਜਾਓ ਪਲੀਜ਼ एक छोटा ब्रेक लवेंगे ब्रेक तो वापस आवेंगे किहड़े कैप्टन हाथ क्लीन चिट है सवाल यही है यही सवाल बार बार पूछा जाएगा क्योंकि मामला बड़ा पचीदा है इस पचीदा वाले मामले च सवाल बहुत सारे होंगे पर सरकार जल्दी मानदिया नहीं होंदिया विरोधी है उन्होंने पता है कि हम वोटों का वेला आ गया तो इल्जाम लाई चलो पर तथ्य कितने है गया सवाल तत्थां ते है तो तथ्य जो सामने होंगे फिर उदो जवाब नहीं होंगे वापस आ रहे कथित भ्रष्टाचार के मामले घिरे वजीर से पंजाब सरकार तो कि कार्रवाई की उम्मीद प्रेस मनजीत सिंह पांच मंत्री है सर तुहानू पंजां मंत्रियों बारे पता इन्हां ते किहड़े किहड़े इल्जाम लगे है ये तो कैप्टन अमरिंदर सिंह लई बड़ी वड्डी चुनौती खड़ी हो गई है विरोधी पार्टियां जिहड़े इल्जाम लाए है प्रेस मनजीत सिंह कोई कार्रवाई की उम्मीद करिए जां क्लीन चिट है जिहड़ी वो अज ही लिख दित्ती गई है प्रेस मनजीत सिंह जिवें प्रिंस खुल्लर जी कह रहे मैं कहना कि जे तुसीं इमानदारी दे नाल करप्शन जां कोई होर धांधली नूं हाथ पाया ही सी ते फिर इमानदारी नाल पाउणा चाहीदा सी तुसीं पंजां दा क्यों कीता तुसीं सीधा चीफ मिनिस्टर दा रेजिग्नेशन मंगदे इहनां नूं पुछणा चाहीदा आ देव जी नूं मैं भी पुछ रहा हां कि लीकर माफिया 120 बंदे मर गए सीगे तुहानूं याद नहीं हैगा असीं पटक कर दे रहे हां 120 चले गए कौन बंदे शुरू च एक बारी ताडे ही LOP ने राणा गुरजीत हुणा नूं मिनिस्ट्री तो हटवाता सी तुहानूं याद होना आ जदों उहनां दे रेता बजरी वाला रौला पिया बाद च रेता बजरी बंद हो गई कितने गए थे कि कोई हिस्सा पत्ती आने लग गया सीगा इसलिए इंज ना करो तुसी जे ते तुसी करप्शन दे अगेंस्ट आ ते फिर ते सारे बंदियां नूं लपेटो ते एक वाइट पेपर जारी करो और वो दसो कि किने किने किस तरह कीती आ और ओदे लई कुछ ना कुछ कल्ला गवर्नर नूं ना मिल के खबरां लवाओ ओदे लई जदोजहद तरह लैवल ते करो तुसी जदों तुहाडे आउंदे आ मेरे वीर केजरीवाल जी ਉਹ ਕੁੰਵਰ ਵਿਜੇ ਪ੍ਰਤਾਪ ਨੂੰ ਜੁਆਇਨ ਕਰਾਉਣ ਲਈ ਆਉਂਦੇ ਆ ਵੱਡਾ ਰੌਲਾ ਹੋ ਗਈ ਇੱਕ ਦਿਨ ਦੀ ਖਬਰ ਉਦੋਂ ਬਾਅਦ ਆਉਂਦੇ ਆ ਤੇ 300 ਯੂਨਿਟ ਦਾ ਕਰਨਾ ਉਦੋਂ ਕਿਉਂ ਨਹੀਂ ਇਹ ਗੱਲਾਂ ਕਰਦੇ ਆ ਕਿ ਸਾਡੀ ਜਿਹੜੀ ਪਾਰਟੀ ਹੈ ਇਹ ਦੁੱਧ ਦੋਤੀ ਪਾਰਟੀ ਆ ਅਸੀਂ ਕਰਪਸ਼ਨ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਔਰ ਇੱਥੇ ਜੋ ਕੁਝ ਹੋ ਰਿਹਾ ਉਹ ਹੋ ਰਿਹਾ ਕੈਪਟਨ ਅਮਰਿੰਦਰ ਸਿੰਘ ਵੱਲੋਂ ਔਰ ਉਹਦੀ ਛਤਰ ਛਾਇਆ 'ਚ ਹੋ ਰਿਹਾ ਅਸੀਂ ਕੈਪਟਨ ਅਮਰਿੰਦਰ ਸਿੰਘ ਦਾ ਰੈਜ਼ਿਗਨੇਸ਼ਨ ਮੰਨਦੇ ਕਰੋ ਨਾ ਗੱਲ ਤੁਸੀਂ ਸਿੱਧੀ ਤਰ੍ਹਾਂ ਕਰੋ ਫਿਰ ਜੇ ਕਰਨੀ ਆ ਤੇ ਭੱਲਿਆ ਸਾਹਿਬ ਚਾਲੀ ਦੀ ਗੱਲ ਹੀ ਕਰਨੀ ਚਾਹੀਦੀ ਭਗਵੰਤ ਮਾਨ ਸਾਹਿਬ ਹਰਪਾਲ ਚੀਮਾ ਜੀ ਸਾਡੇ ਸਾਰੇ MLA ਸਾਹਿਬਾਂ ਰੋਜ਼ ਤਾਂ ਪਿੱਟ ਸਿਆਪਾ ਕਰਦੇ ਆ ਪੰਜਾਬ ਸਰਕਾਰ ਦਾ ਜੀ ਰੋਜ਼ ਤਾਂ ਬਿਆਨਬਾਜ਼ੀ ਪ੍ਰੋਫੈਸਰ ਸਾਹਿਬ ਤੋਂ ਇਹਨਾਂ ਨੇ ਲਿਖ ਕੇ ਅੱਜ ਭੁੱਲ ਗਏ ਹੋਣ ਨਾ ਇਹ ਇਲਜ਼ਾਮ ਲਾ ਕੇ ਬਾਅਦ ਹੱਥ ਜੋੜ ਦਿੰਦੇ ਹੁੰਦੇ ਕਿ ਇੱਕ ਗਵਰਨਰ ਨੂੰ ਕਿ ਕੈਪਟਨ ਸਾਹਿਬ ਦਾ ਰੈਜ਼ਿਗਨੇਸ਼ਨ ਦੇ ਨੇ ਸਰਕਾਰ ਜਿਹੜੇ ਜਿਹੜੇ ਬੰਦੇ ਹੈਗੇ ਆ ਉਹ ਰਿਜ਼ਾਈਨ ਕਰੇ ਲਿਖ ਕੇ ਦਿਓ ਫਿਰ ਦੇਖਦੇ ਆ ਪਤਾ ਲੱਗ ਜੂਗਾ ਸਾਰਿਆਂ ਦੇ ਜਦੋਂ ਪੋਤੜੇ ਫੋਲਦੇ ਕੈਪਟਨ ਨੇ मीडिया की शोहरत हासिल करने के लिए सब कुछ करते पे तुसी ये कह रहे हो दूजा सवाल यह प्रेस अमजीत सिंह कि तुसी इन्हां पांच मंत्रियों नूं तुसी तां क्लीन चिट नहीं दे रहे बिलकुल नहीं आ मैं बलबीर सिंह सिद्धू की गल दस दिना ਜਿਹੜੇ ਗਊਸ਼ਾਲਾ ਦੇ ਟਰੱਸਟ ਦੇ ਪ੍ਰਧਾਨ ਬਣੇ ਆ ਜਾਂ ਚੇਅਰਮੈਨ ਬਣੇ ਆ ਉੱਥੇ ਹੋਇਆ ਕੀ ਆ ਪਿੰਡ ਬਲੌਂਗੀ ਸ਼ਹਿਰ ਚ ਆ ਗਿਆ ਆ ਸ਼ਹਿਰ ਦੇ ਵਿੱਚ ਆਉਣ ਕਰਕੇ ਉੱਥੇ 70% ਦੇ ਕਰੀਬ ਕਰੀਬ ਬੰਦੇ ਬਾਹਰੀ ਹੈ ਜਿਨ੍ਹਾਂ ਦਾ ਕੋਈ ਵੀ ਉੱਥੇ ਜਿਹੜੀ ਕਾਮਨ ਲੈਂਡ ਆ ਵਿਲੇਜ ਸ਼ਾਮਲਟ ਲੈਂਡ ਦੇ ਨਾਲ ਲੈਣਾ ਦੇਣਾ ਕੋਈ ਨਹੀਂ ਇਹਨਾਂ ਨੇ ਕੀ ਕੀਤਾ ਸਰਪੰਚ ਆਪਣਾ ਬਣਾ ਲਿਆ ਉੱਥੇ ਰੈਜ਼ੋਲੂਸ਼ਨ ਬਣਾ ਲਿਆ ਪਾ ਕੇ ਕਰਤਾ ਕਹਿੰਦੇ ਜੀ ਕਾਨੂੰਨ ਤੌਰ ਤੇ ਕੀਤਾ ਕੋਈ ਮੋਰਲ ਡਿਊਟੀ ਵੀ ਹੁੰਦੀ ਆ 10 ਏਕੜ ਜ਼ਮੀਨ ਸ਼ਹਿਰ ਦੇ ਨੇੜੇ ਥੋੜੀ ਨਹੀਂ ਹੈ ਤੁਸੀਂ ਕਿਹੜੇ ਕੰਮ ਲਈ ਗਊਸ਼ਾਲਾ ਨੂੰ ਦੇ ਰਹੇ ਆ ਤੁਸੀਂ ਉੱਥੇ ਕਾਲਜ ਖੋਲੋ
ਤੁਸੀਂ ਕੋਈ ਚੰਗਾ ਸਕੂਲ ਖੋਲੋ, ਕੋਈ ਲੋਕੀ ਦੇ ਪਾਰਕ ਬਣਾਓ, ਤੁਸੀਂ ਇਹ ਜਿਹੜੀਆਂ ਪਹਿਲੀਆਂ ਗਊਸ਼ਾਲਾ ਬਣੀਆਂ ਉਹਨਾਂ ਦਾ ਹਾਲ ਦੇਖ ਲਓ। ਤੁਸੀਂ ਵੋਟਾਂ ਇਕੱਠੀਆਂ ਕਰ ਰਹੇ ਆ, ਇਹ ਵੀ ਵੋਟਾਂ ਇਕੱਠੀਆਂ ਕਰ ਰਹੇ ਆ। ਔਰ ਜਿੰਨਾ ਮੈਂ ਧਰਮਸੋਤ ਦੇ ਵਿਰੁੱਧ ਮੈਂ ਬੋਲਿਆ ਉਦੋਂ ਪਾਰਟੀਆਂ ਕਿੱਥੇ ਗਈਆਂ ਸੀ? ਇਹ ਹੀ ਬੇਮਾਨ ਜੀ ਨੂੰ, ਮੈਨੂੰ ਇਹਨਾਂ ਤੇ ਖੇਦ, ਅਕਾਲੀ ਦਲ ਤੇ ਦੋਵਾਂ ਪਾਰਟੀਆਂ ਤੇ ਇਹੀ ਹੈ। ਬੀਜੇਪੀ ਦਾ ਚਲੋ ਛੱਡ ਲਿਓ, ਤੇ ਸੈਕੰਡ ਫਿਡਲ ਸੀਗੀ। ਜਿੰਨਾ ਮੈਂ ਰੌਲਾ ਪਾਇਆ ਉਦੋਂ ਕਿ ਇਸ ਦਾ ਹਰ ਹਾਲਤ ਰਿਜ਼ਾਈਨ ਲੈਣਾ ਚਾਹੀਦਾ, ਉਦੋਂ ਇਹ ਬੋਲੇ ਨਹੀਂ ਮਾੜਾ ਮੋਟਾ ਛਾਂਗਣ ਮੰਗਣ ਦਾ। ਉਹਨਾਂ ਇੱਥੇ ਰਹੇ। ਇੱਕ ਮਿੰਟ ਦੇਮਾਨ ਮੌਕਾ ਦਊਗਾ ਤੁਹਾਨੂੰ, ਮੌਕਾ ਦਊਗਾ। ਇਦਾਂ ਨਾ ਕਰਿਆ ਕਰੋ ਦੇਮਾਨ, ਇਦਾਂ ਨਾ ਕਰਿਆ ਕਰੋ ਪਲੀਜ਼, ਇਦਾਂ ਨਾ ਕਰਿਆ ਕਰੋ ਜੀ। ਦੇਮਾਨ ਇਦਾਂ ਨਾ ਕਰਿਆ ਕਰੋ ਪਲੀਜ਼ ਪਲੀਜ਼, ਆਪਾਂ ਇਦਾਂ ਡਿਬੇਟ ਨਹੀਂ ਕਰ ਸਕਦੇ। ਰਾਣਾ ਗਰਜੀਤ ਦਾ ਰੈਜ਼ਿਗਨੇਸ਼ਨ ਹੋ ਸਕਦਾ, ਤੁਸੀਂ ਗੱਲਾਂ ਨਾ ਕਰੋ ਵਿੱਚ। ਹੁਣ ਦੇਮਾਨ ਇੱਕ ਮਿੰਟ ਪਲੀਜ਼, ਦੇਮਾਨ ਇਦਾਂ ਨਾ ਕਰੋ ਵਿੱਚ ਗੱਲ ਨਾ ਕਰੋ, ਇਦਾਂ ਨਾ ਕਰੋ। ਜੇ ਰਾਣਾ ਗਰਜੀਤ ਦਾ ਰੈਜ਼ਿਗਨੇਸ਼ਨ ਹੋ ਸਕਦਾ ਸੀ ਤਾਂ ਇਹਦਾ ਵੀ ਹੋ ਸਕਦਾ, ਇਹ ਤਾਂ ਬਹੁਤ ਵੱਡਾ ਕਪੜਾ ਸੀਗਾ, ਉਹਨਾਂ ਦੇ ਆਪਣੇ ਹੀ ਬੰਦੇ ਨੇ ਕਿਹਾ ਸੀ, ਤੁਸੀਂ ਲੜੇ ਨਹੀਂ ਉਦੋਂ, ਹੁਣ ਤੁਸੀਂ ਵੋਟਾਂ ਇਕੱਠੀਆਂ ਕਰ ਰਹੇ ਸਾਰੇ। ਠੀਕ ਠੀਕ ਦੇਮਾਨ, ਸਵਾਲ ਇਹ ਹੈ, ਤੁਸੀਂ ਵੋਟਾਂ ਇਕੱਠੀਆਂ ਕਰਨ ਦੀ ਰਾਜਨੀਤੀ ਕਰਦੇ ਪਏ ਹੋ, ਕੈਪਟਨ ਅਮਰਿੰਦਰ ਸਿੰਘ ਦਾ ਅਸਤੀਫਾ ਮੰਗਣ ਦੀ ਤੁਹਾਡੇ 'ਚ ਹਿੰਮਤ ਨਹੀਂ ਹੈਗੀ, ਪ੍ਰੋਫੈਸਰ ਮਨਜੀਤ ਸਿੰਘ ਕਹਿ ਰਿਹਾ। ਪ੍ਰੋਫੈਸਰ ਸਾਹਿਬ ਦਾ ਆਪਣਾ ਤਰਕ ਆ, ਇਹਨਾਂ ਦੀ ਆਪਣੀ ਸਮਝ ਆ, ਪਰ ਆਮ ਆਦਮੀ ਪਾਰਟੀ ਜਿਹੜੀ ਆ ਨਾ, ਪਿਛਲੇ ਸਾਲ ਸਤੰਬਰ ਤੋਂ ਮੈਂ ਖੁਦ ਸਾਧੂ ਧਰਮਸੋਤ ਦੇ ਘਰ 12 ਦਿਨ ਧਰਨੇ ਤੇ ਬੈਠਾ ਰਿਹਾ, ਮੇਰੇ ਤੇ 2 ਪਰਚੇ ਕਰਾਏ ਨੇ ਸਾਧੂ ਧਰਮਸੋਤ ਨੇ, ਔਰ ਸਾਡੀ ਸਾਰੀ ਲੀਡਰਸ਼ਿਪ ਨੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹਾ ਹੈੱਡਕੁਆਰਟਰ ਤੇ ਪ੍ਰੋਟੈਸਟ ਕੀਤਾ, ਮਰਨ ਵਰਤ ਤੇ ਬੈਠੇ ਆ ਜੀ। ਆ ਪਿਛਲੇ ਹਫਤੇ ਅਸੀਂ ਇਹਦਾ ਨਾਭੇ ਦੇ ਵਿੱਚ ਪੂਰੇ ਬਾਜ਼ਾਰ ਦੇ ਵਿੱਚ ਪਿੱਟ ਸਿਆਪਾ ਕਰਕੇ ਪੁਤਲਾ ਫੂਕਿਆ ਜੀ, ਔਰ ਅਸੀਂ ਮੰਗ ਕਰ ਰਹੇ ਹਾਂ ਸ਼ੁਰੂ ਤੋਂ ਕਿ ਜਿਹੜੀ SIT ਬਿਠਾ ਕੇ ਇੱਥੇ ਸੀਰੀਅਸ ਕਾਰਵਾਈ ਕਰੋ, ਬਹੁਤ ਵੱਡਾ ਸਕੈਂਡਲ ਆ, ਗਰੀਬ ਲੋਕਾਂ ਦੇ ਬੱਚਿਆਂ ਦੇ ਫਿਊਚਰ ਦਾ ਖਿਲਵਾੜ ਕੀਤਾ। ਦੇਮਾਨ ਆਮ ਆਦਮੀ ਪਾਰਟੀ ਇਹਨਾਂ ਪੰਜਾਂ ਮੰਤਰੀਆਂ ਦਾ ਅਸਤੀਫਾ ਮੰਗਦੀ ਹੈ ਜਾਂ ਇਹਨਾਂ ਪੰਜਾਂ ਮੰਤਰੀਆਂ ਦੇ ਉੱਤੇ ਬੈਠੇ ਮੁੱਖ ਮੰਤਰੀ ਦਾ ਅਸਤੀਫਾ ਮੰਗਦੀ ਹੈ? ਦੇਖੋ ਜਿਹੜੇ ਅੱਜ ਹਰਪਾਲ ਚੀਮਾ ਜੀ ਮਿਲ ਸਾਡੀ ਸਾਰਾ ਸਾਡਾ ਵਫ਼ਦ ਜਿਹੜਾ ਮਿਲਿਆ ਜੀ, ਉਹਨਾਂ ਨੇ 5 ਜਿਹੜੇ ਮਿਨਿਸਟਰ ਨੇ ਉਹਨਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ। ਕੈਪਟਨ ਸਾਹਿਬ ਦਾ ਵੀ ਨੰਬਰ ਆ ਰਿਹਾ ਜੀ, ਕੋਈ ਗੱਲ ਨਹੀਂ, ਉਹਨਾਂ ਤੇ ਵੀ ਅਸੀਂ ਜਿਹੜਾ ਅਸੀਂ ਸ਼ੁਰੂ ਕਰ ਰਹੇ ਹਾਂ। ਠੀਕ ਠੀਕ ਕ੍ਰਿਸ਼ਨਪਾਲ ਸ਼ਰਮਾ, 5 ਮੰਤਰੀਆਂ ਦਾ ਰਿਜ਼ਾਈਨ ਹੋਣਾ ਚਾਹੀਦਾ ਜਾਂ ਕੈਪਟਨ ਅਮਰਿੰਦਰ ਸਿੰਘ ਦਾ ਰਿਜ਼ਾਈਨ ਮੰਗਦੀ ਹੈ ਅਕਾਲੀ ਦਲ? ਦੇਮਾਨ ਹਰੀ ਆਮ ਆਦਮੀ ਪਾਰਟੀ ਨਹੀਂ ਮੰਗਦੀ ਪਈ? ਬੋਲਣ ਤੋਂ ਪਹਿਲਾਂ ਮੈਂ ਦੇਵਮਾਨ ਜੀ ਨੂੰ ਬੇਨਤੀ ਕਰਾਂ ਕਿ ਜੇ ਅਸੀਂ ਆਪੋ ਆਪਣੀ ਵਾਰੀ 'ਚ ਬੋਲੀਏ ਤਾਂ ਜ਼ਿਆਦਾ ਵਧੀਆ ਢੰਗ ਨਾਲ ਡਿਬੇਟ ਹੋ ਸਕਦੀ ਹੈ। ਪ੍ਰੋਫੈਸਰ ਸਾਹਿਬ ਬੋਲ ਰਹੇ ਸੀ ਆਪਾਂ ਡਿਸਟਰਬ ਕਰ ਰਹੇ ਸੀ, ਮੇਰਾ ਖਿਆਲ ਚੰਗੀ ਗੱਲ ਨਹੀਂ। ਬੋਲੋ ਕ੍ਰਿਸ਼ਨ, ਆਪੋ ਆਪਣੀ ਵਾਰੀ 'ਚ ਬੋਲੀਏ, ਮੈਂ ਆਪੇ ਰੋਕ ਦੂੰਗਾ, ਪਲੀਜ਼ ਬੋਲੋ। ਕੇਪੀ ਸਿੰਘ ਜੀ, ਅੱਜ ਹਾਲਾਤ ਇਹ ਹੈ ਕਿ 2 ਧੜਿਆਂ 'ਚ, ਕਈ ਧੜਿਆਂ 'ਚ ਕਾਂਗਰਸ ਵੰਡੀ ਹੋਈ ਹੈ। ਜਿਹੜੇ ਮਹਾਰਾਜਾ ਸਾਹਿਬ ਨਾਲ ਜੁੜੇ ਆ, ਕੱਲ ਮੈਂ MLA ਘਨੌਰ ਸਾਹਿਬ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਮੈਂ ਨਵਜੋਤ ਸਿੱਧੂ ਦੀ ਗੱਲ ਕਰਨਾ, ਇਸ ਕਰਕੇ ਮੈਂ ਟਾਰਗੇਟ ਬਣ ਰਿਹਾ। ਦੇਖੋ ਅੱਜ ਗੱਲ ਇਹ ਹੈ ਵੀ ਅਵਤਾਰ ਬਰਾੜ ਜੀ ਦੇ ਕ੍ਰਿਸ਼ਨ ਨੂੰ ਜੁਰਮਾਨਾ ਹੁੰਦਾ, MLA ਘਨੌਰ ਨੂੰ ਹੁੰਦਾ। ਦਰਸ਼ਨ ਬਰਾੜ ਕ੍ਰਿਸ਼ਨਪਾਲ ਜੀ, ਅਵਤਾਰ ਬਰਾੜ ਤਾਂ ਹੁਣ ਨਹੀਂ ਰਹੇ, ਬਹੁਤ ਦੇਰ ਹੋ ਗਈ। ਹਾਂਜੀ, ਦਰਸ਼ਨ ਬਰਾੜ ਦਾ ਜ਼ਿਕਰ ਕਰੋ, ਦਰਸ਼ਨ ਬਰਾੜ ਦਾ, ਅਵਤਾਰ ਬਰਾੜ। ਹਾਂ, ਦਰਸ਼ਨ ਬਰਾੜ ਜੀ, ਅੱਜ ਹਾਲਾਤ ਇਹ ਹੈ ਵੀ ਪਾਰਟੀ ਦੇ ਅੰਦਰ ਸਰਕਾਰ ਵਿਰੋਧੀ ਹੈ ਕਿ ਸਰਕਾਰ ਪੱਖੀ ਹੈ, ਇਸ ਗੱਲਾਂ ਤੇ ਕਾਰਵਾਈਆਂ ਹੋ ਰਹੀਆਂ। ਅੱਜ ਹਾਲਾਤ ਇਹ ਹੈ ਵੀ ਚਾਹੇ ਤੁਸੀਂ ਦੱਸੋ ਵੀ 20 ਕਰੋੜ ਦੀ ਬੰਦਾ ਕਣਕ ਗਾਇਬ ਕਰ ਜੇ, ਕਿੱਡੀ ਮਾੜੀ ਮਤਲਬ ਹਾਲਾਤ, ਆਪਾਂ ਕਿੱਥੇ ਪਹੁੰਚ ਗਏ? ਸਰਕਾਰ ਟੋਟਲੀ ਫੇਲ ਹੈ। ਕੇਪੀ ਸਿੰਘ ਜੀ, 5 ਮੰਤਰੀਆਂ ਦੀ ਗੱਲ ਨਹੀਂ ਅੱਜ ਹੈ, ਅੱਜ ਸਾਰੇ ਮੈਂ ਕਹਿੰਦਾ ਵੀ ਪੂਰੇ ਕਾਂਗਰਸ ਦਾ, ਪੂਰੀ ਸਰਕਾਰ ਦਾ ਜਿਹੜਾ ਮਾੜਾ ਹਾਲ ਹੈ, ਤੁਸੀਂ ਕਿਸੇ ਫਰੰਟ ਤੇ ਲੈ ਲਓ। ਸਰ, ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਤੁਸੀਂ ਕਿਰਪਾ ਕਰਕੇ, ਤੁਹਾਡੀ ਵਾਰੀ ਇੱਕ ਮਿੰਟ, ਇੱਦਾਂ ਨਹੀਂ ਚੱਲੂਗਾ ਜੀ, ਡਿਬੇਟ ਹੋ ਰਹੀ ਜੀ, ਕੋਈ ਬੋਲੂਗਾ, ਤੁਸੀਂ ਹੱਥ ਖੜਾ ਕਰੋ। ਸਰ, ਮੈਂ ਮੌਕਾ ਦਊਂਗਾ ਨਾ ਤੁਹਾਨੂੰ ਬੋਲਣ ਦਾ, ਦੇਮਾਨ ਜੀ ਲਾਓ ਅਕਾਲੀ ਦਲ ਤੇ ਇਲਜ਼ਾਮ, ਕੌਣ ਮਨਾ ਕਰਦਾ ਤੁਹਾਨੂੰ? ਬੋਲੋ, ਪਰ ਵਿੱਚ ਨਾ ਬੋਲਿਆ ਕਰੋ, ਕਿਰਪਾ ਕਰਕੇ ਬੋਲੋ। ਜਦੋਂ ਜਦੋਂ 10 ਸਾਲ ਅਕਾਲੀ ਦਲ BJP ਸਰਕਾਰ ਰਹੀ ਆ, ਕਣਕ ਦਾ ਕਿੱਡਾ ਵੱਡਾ ਘਟਾਲਾ ਕੀਤਾ ਦੇਸ਼ ਪ੍ਰਤਾਪ ਕਰੋ ਨੇ, ਅਸੀਂ 2017 ਦੇ ਵਿੱਚ ਵੀ ਗੱਲ ਉਠਾਈ ਸੀ। ਇਹ ਅਕਾਲੀ ਦਲ ਤਾਂ, ਇਹ ਤਾਂ ਬੋਲਣ ਜੋਗੇ ਹੈ ਹੀ ਨਹੀਂ ਜੀ, ਇਹ ਤਾਂ ਭ੍ਰਿਸ਼ਟਾਚਾਰ ਦੀ ਪਾਰਟੀ ਆ, ਕਾਂਗਰਸ ਆ ਭ੍ਰਿਸ਼ਟਾਚਾਰ ਦੀ ਪਾਰਟੀ। ਠੀਕ ਹੈ ਠੀਕ ਹੈ ਦੇਮਾਨ, ਹੁਣ ਤੁਸੀਂ ਆਪਣੀ ਗੱਲ ਕਹਿ ਲਈ ਹੈ, ਗੱਲ ਕਹਿ ਲਈ ਦੇਮਾਨ, ਹੁਣ ਤੁਸੀਂ ਬੋਲੋ। ਕ੍ਰਿਸ਼ਨਪਾਲ ਜੀ ਬੋਲੋ, ਤੁਹਾਡੀ ਤੁਹਾਡੀ ਧਿਰ ਤੇ ਵੀ ਇਲਜ਼ਾਮ ਲੱਗਦੇ ਪਏ, 10 ਸਾਲ ਤੁਸੀਂ ਕੀ ਕੀਤਾ? ਜੋ ਤੁਸੀਂ ਕੀਤਾ ਉਹੀ ਉਹੀ ਹੁਣ ਵਾਲੀ ਧਿਰ ਅੱਗੇ ਵਧਾ ਰਹੀ ਹੈ, ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ। ਕੇਪੀ ਸਿੰਘ ਜੀ, ਆਮ ਆਦਮੀ ਪਾਰਟੀ ਦਾ ਜੋ ਹਸ਼ਰ, ਜੋ ਲੋਕਾਂ ਦੇ ਸਾਹਮਣੇ ਆ, ਸਭ ਨੂੰ ਪਤਾ ਹੈ, ਸਿਰਫ ਆਪਣੀ ਸਕਿਨ ਸੇਵ ਕਰਨ ਵਾਸਤੇ। ਇੱਕ ਮਿੰਟ ਦੇਮਾਨ ਜੀ, ਇਦਾਂ ਨਾ ਕਰੋ, ਦੇਮਾਨ ਜੀ ਇਦਾਂ ਨਾ ਕਰੋ ਪਲੀਜ਼,
ਦੇਵਾਂ ਜੀ ਇਦਾਂ ਨਾ ਕਰੋ ਦੇਵਾਂ ਜੀ ਤੁਹਾਡੀ ਗੱਲ ਹੀ ਪਹੁੰਚ ਨਹੀਂ ਗਈ ਮੈਂ ਗੱਲ ਹੀ ਪਹੁੰਚ ਨਹੀਂ ਤੁਹਾਡੀ ਇਦਾਂ ਨਾ ਕਰੋ ਇਸ ਤਰ੍ਹਾਂ ਤੁਸੀਂ ਹੱਥ ਖੜਾ ਕਰੋ ਨਾ ਦੇਵਾਂ ਜੀ ਜੇ ਬੋਲਣਾ ਤਾਂ ਤੁਹਾਨੂੰ ਮੌਕਾ ਮੈਂ ਦਊਂਗਾ ਸਰ ਇਦਾਂ ਨਾ ਕਰੋ ਮੈਂ ਥੋੜਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਚਰਚਾ ਕਰਨੀ ਲਾਜ਼ਮੀ ਹੈ ਸੰਵਾਦ ਹੋਣਾ ਲਾਜ਼ਮੀ ਹੈ ਪਰ ਸੰਵਾਦ ਕਿਸ ਤਰੀਕੇ ਦਾ ਹੋਣਾ ਚਾਹੀਦਾ ਸਵਾਲ ਤਾਂ ਇਹੀ ਹੈ ਸੰਵਾਦ ਹੀ ਤਾਂ ਹੋ ਨਹੀਂ ਰਿਹਾ ਇਸੇ ਕਰਕੇ ਤਾਂ ਸਿਰਫ ਇਲਜ਼ਾਮਬਾਜ਼ੀ ਇਲਜ਼ਾਮ ਤਰਾਸ਼ੀ ਅਤੇ ਵੋਟਾਂ ਦੀ ਗਿਣਤੀ ਮਿਣਤੀ ਹੋ ਰਹੀ ਹੈ ਅਸੀਂ ਭਲਾ ਚਾਹੁੰਦੇ ਹਾਂ ਪੰਜਾਬ ਦਾ ਅਸੀਂ ਮੁੱਦਾ ਚੁੱਕਦੇ ਹਾਂ ਪੰਜਾਬ ਦਾ ਜੇ ਪੰਜ ਮੰਤਰੀ 'ਤੇ ਇਲਜ਼ਾਮ ਲੱਗਦੇ ਪਏ ਆ ਤਾਂ ਇਹਨਾਂ 'ਤੇ ਸੰਜੀਦਗੀ ਕਿਸ ਦੀ ਹੈਗੀ ਹੈ ਜਾਂ ਸਿਰਫ ਸਾਰਿਆਂ ਨੂੰ 2022 ਦਿਖਦਾ ਹੈਗਾ ਵਾਪਸ ਆ ਰਿਹਾ ਕਥੇ ਭ੍ਰਿਸ਼ਟਾਚਾਰ ਚ ਘਿਰੇ ਵਜ਼ੀਰਾਂ ਅਤੇ ਪੰਜਾਬ ਸਰਕਾਰ ਤੋਂ ਕਿਹੜੀ ਕਾਰਵਾਈ ਦੀ ਉਮੀਦ ਪ੍ਰਿੰਸ ਕੁੱਲਰ ਜੀ ਇਹ ਤੁਹਾਡੇ ਜਿਹੜੇ ਪੰਜ ਮੰਤਰੀ ਹੈ ਇਹਨਾਂ ਪੰਜ ਮੰਤਰੀਆਂ ਦੇ ਘਰ ਘੇਰਨ ਲੱਗੀ ਆਮ ਆਦਮੀ ਪਾਰਟੀ ਤੁਸੀਂ ਕਾਰਵਾਈ ਕਰੋਗੇ ਜਾਂ ਇਹਨਾਂ ਨੂੰ ਘਰ ਘੇਰਨ ਦੀ ਹੈ ਫਿਰ ਇਹਨਾਂ 'ਤੇ ਪਰਚੇ ਦਰਜ ਕਰੋਗੇ ਕੋਰੋਨਾ ਕਾਲ ਦੇ ਵਿੱਚ ਭੀੜ ਇਕੱਠੀ ਕਰਦੇ ਪਏ ਆ ਫਿਰ ਤੁਹਾਡੇ ਕੋਲ ਇੱਕ ਵੱਖਰਾ ਤਰਕ ਹੋਊਗਾ ਗੱਲ ਇਹ ਆ ਕੇਪੀ ਜੀ ਜਿਹੜੇ ਪ੍ਰੋਟੋਕਾਲ ਜੇ ਕੋਵਿਡ ਦੇ ਹੋਣਗੇ ਤਾਂ ਪਰਚੇ 'ਤੇ ਹੋਣਗੇ ਇਹਦੇ 'ਚ ਕੋਈ ਰੋਕ ਥੋੜ੍ਹੀ ਸਕਦਾ ਨਾਲੇ ਇਹ ਇਹਨਾਂ ਦਾ ਕੰਮ ਹੀ ਆ ਕਿ ਜਦੋਂ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਪ੍ਰੋਫੈਸਰ ਸਾਹਿਬ ਨੇ ਵੀ ਇਹ ਗੱਲ ਕੀਤੀ ਹੈ ਕਿ ਸਿਰਫ ਸੁਰਖੀਆਂ ਬਟੋਰਨਾ ਚਾਹੁੰਦੇ ਨੇ ਕੋਈ ਇਹਨਾਂ ਕੋਲ ਤੱਥ ਨਹੀਂ ਹੈਗੇ ਕੋਈ ਇਹਨਾਂ ਕੋਲ ਸਬੂਤ ਨਹੀਂ ਹੈਗੇ ਸਿਰਫ ਇਹ ਖਬਰੀ ਪ੍ਰਸਮ ਅਜੀਤ ਸਿੰਘ ਨੇ ਇਹ ਗੱਲ ਵੀ ਨਾਲ ਕਹੀ ਹੈ ਕਿ ਸੁਰਖੀਆਂ ਤੋਂ ਬਟੋਰਨਾ ਚਾਹੁੰਦੇ ਆ ਨਾਲ ਉਹ ਵੀ ਕਹਿੰਦੇ ਆ ਕਿ ਪੰਜ ਮੰਤਰੀਆਂ ਨੂੰ ਕਲੀਨ ਚਿੱਟ ਨਹੀਂ ਦੇ ਰਹੇ ਪ੍ਰਸਮ ਅਜੀਤ ਸਿੰਘ ਨਾਲ ਇਹ ਵੀ ਕਹਿ ਰਹੇ ਦੂਜੀ ਗੱਲ ਸੁਣਦੀ ਨਹੀਂ ਉਹਨਾਂ ਦੀ ਪ੍ਰਸਮ ਮੈਂ ਸੁਣੀ ਆ ਜੀ ਮੈਂ ਪ੍ਰੋਫੈਸਰ ਸਾਹਿਬ ਨੂੰ ਮੈਂ ਇਹ ਤੇ ਨਹੀਂ ਕੇਪੀ ਜੀ ਕਿਹਾ ਕਿ ਪ੍ਰੋਫੈਸਰ ਸਾਹਿਬ ਨੇ ਕਲੀਨ ਚਿੱਟ ਦਿੱਤੀ ਆ ਇਹ ਤੇ ਪਾਰਟੀ ਹਾਈ ਕਮਾਂਡ ਦਾ ਕੰਮ ਹੈ ਕਿਹਨੂੰ ਕਲੀਨ ਚਿੱਟ ਦੇਣੀ ਹੈ ਨਹੀਂ ਦੇਣੀ ਉਹ ਪ੍ਰੋਫੈਸਰ ਸਾਹਿਬ ਥੋੜਾ ਕਾਂਗਰਸ 'ਚ ਦੇ ਸਕਦੇ ਉਹਦੇ ਆਪਣਾ ਪੱਖ ਰੱਖ ਰਹੇ ਆ ਦੂਜੀ ਗੱਲ ਸ਼ਰਮਾ ਜੀ ਨੇ ਕਿਹਾ ਕ੍ਰਿਸ਼ਨਪਾਲ ਜੀ ਨੇ ਕਿ ਜੀ ਕਾਂਗਰਸ ਭ੍ਰਿਸ਼ਟਾਚਾਰ ਆ 10 ਸਾਲ ਦਾ ਜੇ ਇਹਨਾਂ ਦਾ ਭ੍ਰਿਸ਼ਟਾਚਾਰ ਗਿਣਾਉਣ ਲੱਗੀ ਤੇ ਸ਼ਾਇਦ 5 ਸਾਲ ਲੱਗ ਜਾਣ ਜਿੰਨੇ ਇਹਨਾਂ ਦੇ ਵੇਲੇ ਜੋ ਬੀਜ ਘਟਾਲਾ ਤੇ ਦੂਜਾ ਅਸੀਂ ਤੇ ਕਾਰਵਾਈ ਕੀਤੀ ਤੁਸੀਂ ਕਾਰਵਾਈ ਕਰ ਲਈ ਉਹਨਾਂ ਤੇ ਜਿਹੜੇ ਤੁਸੀਂ ਇਹੀ ਕਹਿ ਕੇ ਆਏ ਸੀ ਨਾ ਵੀ ਅਸੀਂ ਇਹਨਾਂ ਨੂੰ ਅੰਦਰ ਰੱਖ ਦੇਵਾਂਗੇ ਆ ਕਰ ਦਾਂਗੇ ਉਹ ਪ੍ਰੋਸੈਸ ਨਾਲ ਅੰਦਰ ਕਰਾਂਗੇ ਜੀ ਅਸੀਂ ਕੋਈ ਇਹ ਥੋੜਾ ਕਿ ਜੀ ਇਹਨਾਂ ਦੇ ਕਹਿਣਾ ਇਹ ਹੁਣ ਕਹਿਣ ਵੀ ਝਟਕਾ ਤਰੀਕੇ ਨਾਲ ਸਵੇਰੇ ਚੁੱਕ ਕੇ ਸੁਖਵੀਰ ਬਾਦਲ ਨੂੰ ਤੇ ਵੱਡੇ ਬਾਦਲ ਨੂੰ ਅੰਦਰ ਕਰ ਦਿਓ ਇਤਨਾ ਥੋੜਾ ਕੰਮ ਹੁੰਦਾ ਜੀ ਕਾਨੂੰਨੀ ਪ੍ਰੋਸੈਸ ਹੈ ਉਹ ਚੱਲ ਰਿਹਾ ਅੰਦਰ ਕਰਾਂਗੇ ਜਿਹਦੇ ਤੇ ਸਾਬਤ ਹੋਊਗਾ ਉਹਨਾਂ ਨੇ ਕੋਈ ਕਰਪਸ਼ਨ ਨਹੀਂ ਕੀਤੀ ਨਾ ਪਹਿਲੀ ਸਰਕਾਰ ਨੇ ਨਹੀਂ ਜੀ ਕਰਪਸ਼ਨ ਕੀਤੀ ਆ ਉਹਦੇ 'ਚ ਉਹਨਾਂ ਨੂੰ ਉਹਨਾਂ ਤੇ ਐਕਸ਼ਨ ਹੋਏ ਨੇ ਚਲੋ ਇਹਦੇ 'ਚ ਹੋਇਆ ਸੀ ਘੁਟਾਲਾ ਹੋਇਆ ਸੀਗਾ ਅਨਾਜ ਖਰੀਦ ਦੇ ਵਿੱਚ ਬਿਲਕੁਲ ਉੱਤੇ ਕਾਰਵਾਈ ਹੋਈ ਸੀ ਜੀ ਤੁਸੀਂ ਸਾਰਾ ਉਹ ਚੈੱਕ ਕਰ ਲਓ ਜਿਹੜੀ ਹੈ ਅਨਾਜ ਘੁਟਾਲੇ ਦੀ ਹੁਣ ਦੀ ਗੱਲ ਕਰਦੇ ਪਏ ਆ ਉਹਦੇ 'ਚ ਇਮੀਡੀਏਟ ਸਸਪੈਂਸ਼ਨ ਕੀਤੀ ਗਈ ਹੈ ਕਮੇਟੀ ਬਿਠਾਈ ਗਈ ਹੈ ਉਹਦੀ ਰਿਪੋਰਟ ਆਉਣ ਤੇ ਜਿਹੜਾ ਹੋਰ ਦੋਸ਼ੀ ਹੋਊਗਾ ਉਹਨੂੰ ਵੀ ਸਜ਼ਾ ਮਿਲੇਗੀ ਠੀਕ ਠੀਕ ਹਾਂ ਦੇਮਨ ਬੋਲੋ ਸਰ ਮੈਂ ਖੁੱਲਰ ਸਾਹਿਬ ਨੇ ਇੱਕ ਗੱਲ ਪੁੱਛਣੀ ਚਾਹੁੰਦਾ ਇਹ ਹਰੇਕ ਗੱਲ ਨੂੰ ਕਹਿ ਦਿੰਦੇ ਆ ਪਬਲਿਸਿਟੀ ਪੰਜਾਬ ਦੇ ਲੋਕ ਇਹਨਾਂ ਨੂੰ ਮਜ਼ਾਕ ਲੱਗਦੇ ਨੇ ਜੀ ਪੰਜਾਬ ਦੇ ਲੋਕਾਂ ਨਾਲ ਝੂਠੇ ਵਾਅਦੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਜਿਹੜੇ ਵਾਅਦੇ ਕੀਤੇ ਆ ਇਹ ਸਾਰਾ ਮਜ਼ਾਕ ਲੱਗਦਾ ਕਾਂਗਰਸ ਨੂੰ ਜੀ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਅਕਾਲੀ ਦਲ ਵਾਲੇ ਭਾਈ ਸਾਹਿਬ ਕਹਿੰਦੇ ਸੀ ਜੀ ਆਮ ਆਦਮੀ ਪਾਰਟੀ ਫਲਾਣਾ ਕਰ ਮੇਰੀ ਗੱਲ ਸੁਣੋ 2017 ਦੇ ਵਿੱਚ ਸੁਖਬੀਰ ਬਾਦਲ ਕਹਿੰਦੇ 25 ਸਾਲ ਰਾਜ ਕਰਾਂਗੇ ਕਿੱਥੇ ਗਈ ਅਕਾਲੀ ਦਲ ਹੋ ਗਿਆ ਖੇਰੂ ਖੇਰੂ ਕਿ ਨਹੀਂ ਠੂਠਾ ਠੂਠਾ ਹੋ ਗਿਆ ਅਕਾਲੀ ਦਲ ਤੇ ਕਾਂਗਰਸ ਦੇ ਇੱਕ ਫਾੜ ਦੀ ਦੋ ਫਾੜ ਦੀ ਖਰਬੂਜਾ ਫਾੜ ਸਾਰੀ ਕਾਂਗਰਸ ਫੱਟੀ ਪਈ ਹੈ ਯਾਰ ਤੁਸੀਂ ਆਪਣੀ ਫਿਕਰ ਕਰੋ ਇੱਕ ਮਿੰਟ ਪਲੀਜ਼ ਕਾਂਗਰਸ ਕਿੱਥੋਂ ਛੱਡ ਕੇ ਭੱਜ ਗਿਆ ਤੁਹਾਡਾ ਛੱਡ ਕੇ ਭੱਜ ਗਿਆ ਪ੍ਰਸ਼ਾਂਤ ਕੋ ਪਤਾ ਲੱਗਿਆ ਵੀ ਹੁਣ ਕਾਂਗਰਸ ਦਾ ਬਣਨਾ ਕੱਖ ਨਹੀਂ ਅਕਾਲੀ ਦਲ ਗਰਾਊਂਡ ਤੇ ਹੈ ਨਹੀਂ ਪਰ ਕਿਸਾਨ ਖਿਲਾਫ ਨੇ ਅਕਾਲੀ ਦਲ ਤੇ ਕਾਂਗਰਸ ਦੇ ਕਿਸਾਨਾਂ ਨੂੰ ਪਤਾ ਕਿ ਸਾਡੇ ਨਾਲ ਧੋਖਾ ਕੀਤਾ ਪੰਜਾਬ ਦੇ ਲੋਕਾਂ ਨੂੰ ਪਤਾ ਪੰਜਾਬ ਦਾ ਨੌਜਵਾਨ ਤਰਸ ਸਾਰਿਆਂ ਨੂੰ ਪਤਾ ਦੇਮਾਂ ਜੀ ਉਹ ਕਾਨੂੰਨ ਨੋਟੀਫਾਈ ਤੁਸੀਂ ਕੀਤੇ ਹੈ ਦੇਮਾਂ ਜੀ ਤੁਹਾਡੇ ਥਰਮਲ ਪਲਾਂਟਾਂ ਦੇ ਤੁਸੀਂ ਪੰਜਾਬ ਦੇ ਅਗੇਂਸਟ ਜਾਓ ਹੈ ਪ੍ਰਾਲੀ ਦਾ ਤੁਸੀਂ ਸਵਾਗਤ ਕਰੋ ਤੇ ਧੋਖਾ ਕਾਂਗਰਸ ਨੇ ਕੀਤਾ ਕਿਸਾਨਾਂ ਨਾਲ ਦੇਮਾਂ ਜੀ ਦੇਮਾਂ ਜੀ ਕਿਸਾਨ ਤੁਹਾਡੇ ਨਾਲ ਕਿਉਂ ਤੁਰਨਗੇ ਮੈਨੂੰ ਇੱਕ ਰੀਜ਼ਨ ਦੱਸ ਦਿਓ ਪਲੀਜ਼ ਅਸੀਂ ਦੇਖੋ ਇਹ ਕਿਸਾਨਾਂ ਨੇ ਫੈਸਲਾ ਕਰਨਾ ਜੀ ਆਮ ਆਦਮੀ ਪਾਰਟੀ ਸ਼ੁਰੂ ਤੋਂ ਕਿਸਾਨਾਂ ਨਾਲ ਖੜੀ ਆ ਦਿੱਲੀ ਚ ਵੀ ਪੰਜਾਬ ਦੇ ਚੰਗੇ ਤਰੀਕੇ ਨਾਲ ਖੜੇ ਹੋ ਕਾਨੂੰਨ ਨੋਟੀਫਾਈ ਕਰਕੇ ਤੁਸੀਂ ਖੜੇ ਹੋ ਮੇਰੀ ਗੱਲ ਸੁਣੋ ਸਰ ਮੇਰੀ ਗੱਲ ਸੁਣੋ ਪੰਜਾਬ ਦਾ ਮੁੱਖ ਮੰਤਰੀ ਕਿੰਨੀ ਕੁ ਵਾਰ ਗਿਆ ਕਿਸਾਨਾਂ ਕੋਲੇ ਦੱਸੋ ਜਰਾ ਠੀਕ ਪੰਜਾਬ ਆ ਸੁਖਬੀਰ ਬਾਦਲ ਜੀ ਕਿੰਨੀ ਕੁ ਵਾਰੀ ਗਏ ਕਿਸਾਨਾਂ ਕੋਲੇ ਦੱਸੋ ਜਰਾ ਇੱਕ ਵਾਰ ਦੇਮਾਂ ਜੀ ਨਾ ਮੈਂ ਕਾਂਗਰਸ ਸਮਰਥਕ ਹਾਂ ਨਾ ਮੈਂ ਅਕਾਲੀ ਦਲ ਸਮਰਥਕ ਹਾਂ ਮੈਂ ਕਿਸਾਨਾਂ ਦਾ ਹਮਾਇਤੀ ਜ਼ਰੂਰ ਹੋ ਸਕਦਾ ਪੰਜਾਬ ਦਾ ਹਮਾਇਤੀ ਜ਼ਰੂਰ ਹੈਗਾ ਦੇਮਾਂ ਜੀ ਮੈਨੂੰ ਦੱਸੋ ਕਿਹੜੇ ਕਿੰਨੇ ਮਹੀਨਿਆਂ ਬਾਅਦ ਤੁਸੀਂ ਮਤਾ ਲੈ ਕੇ ਆਓ ਵਿਧਾਨ ਸਭਾ 'ਚ ਤੁਹਾਨੂੰ ਪਤਾ ਇਸ ਗੱਲ ਦਾ ਬਿਲਕੁਲ ਪਤਾ ਜੀ ਹਾਂ ਕਿੰਨੇ ਮਹੀਨੇ ਬਾਅਦ ਲੈ ਕੇ ਆਏ ਹੋ ਜਦੋਂ ਗੱਲ ਚੱਲੀ ਹੈ ਨਾ ਮੇਰੀ ਗੱਲ ਸੁਣੋ ਸਾਡੇ ਭਗਵੰਤ ਮਾਨ ਸਾਹਿਬ ਮੈਂਬਰ ਪਾਰਲੀਮੈਂਟ ਨੇ ਪ੍ਰਧਾਨ ਵੀ ਨੇ ਜਦੋਂ ਇਹ ਗੱਲ ਚੱਲੀ ਆ ਉਦੋਂ ਹੀ ਅਸੀਂ ਪਹਿਲੇ ਦਿਨ ਤੋਂ ਹੀ ਰੌਲਾ ਪਾ ਰਹੇ ਆ ਸੰਜੇ ਸਿੰਘ ਤੁਹਾਨੂੰ ਯਾਦ ਹੋਣਾ
भगवंत मान रोल का भी पता, मैं अरविंद केजरीवाल के रोल का पूछ रहा है, देवमान साहब आप कि हो ही चले गए। चलो चलो ठीक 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 है ठीक है, जवाब थोड़ा देंगे। ठीक है देवमान जी, देवमान जी आर्गूमेंट आ गया, प्लीज रुक जाओ। हम प्रसन्न मनजीत सिंह, इल्जाम तराशियां होणगियां, इन्हां इल्जाम तराशियां दे विच पंजाब नूं न्याय दी, पंजाब नूं इंसाफ दी उम्मीद दे सकदे हां असीं? क्योंकि इह कल्ला इक मामला नहीं हैगा, जमीन का मामला भी है, अनाज का मामला भी है, स्कॉलरशिप का मामला भी है, ये सारे वो मामले है जिहड़े पंजाब दे लोकां नाल सिद्धे सिद्धे जुड़े हुए है। प्रसन्न मनजीत सिंह, असल मानिया च राजनीति साडी हो ही इहो जी गई है, ਉਹ ਹਾਹਾਈ ਕੰਮ ਕਰਨ ਲਈ ਸੱਤਾ ਚ ਆਉਂਦੇ ਆ, ਉਹ ਕਹਿੰਦੇ ਪੰਜਾਬ ਦੀ ਜਾਂ ਪੰਜਾਬੀਆਂ ਦੀ ਜਾਂ ਦੇਸ਼ ਦੀ ਸੇਵਾ ਕਰਨ ਲਈ ਆਉਂਦੇ ਆ। ਜੋ ਪਾਰਲੀਮੈਂਟ ਦੇ ਅੰਦਰ ਹੋ ਰਿਹਾ ਤੁਸੀਂ ਦੇਖਿਆ, ਕਿਸੇ ਦੀ ਨੀ ਗੱਲ ਸੁਣੀ ਜਾਂਦੀ, ਉਹ ਹੀ ਇੱਥੇ ਹੁੰਦਾ। ਪਿਛਲੇ ਸੈਸ਼ਨ ਦਾ ਵੀ, ਜਿਹੜੇ ਪਿਛਲਾ 10 ਸਾਲ ਦਾ ਅਕਾਲੀ ਦਲ ਦਾ ਸੀਗਾ, ਉਹਦਾ ਵੀ ਤੁਸੀਂ ਐਵਰੇਜ ਕੱਢ ਲਓ ਤੇ ਹੁਣ ਵੀ ਐਵਰੇਜ ਕੱਢ ਲਓ। ਮੈਨੂੰ ਲੱਗਦਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ, ਜਿੱਥੇ ਜਿਹੜੀ ਇੱਕ ਮੰਦਿਰ ਹੈਗਾ ਆ ਕਿਸੇ ਵੀ ਲੋਕਤੰਤਰ ਦਾ, ਉੱਥੇ ਤੇ ਕੋਈ ਬੈਠਦਾ ਹੀ ਨਹੀਂ ਹੈ। ਤਨਖਾਹਾਂ ਚਾਹੀਦੀਆਂ, ਪੱਤੇ ਚਾਹੀਦੇ ਆ, ਨਾਲ ਗੱਡੀਆਂ ਚਾਹੀਦੀਆਂ, ਨਵੀਆਂ ਗੱਡੀਆਂ, ਹੁਣ 22 ਹੋਰ ਖਰੀਦ ਲਈਆਂ, ਨਾਲ ਦੋ ਦੋ ਚਾਰ ਚਾਰ ਪੁਲਿਸ ਵਾਲੇ ਚਾਹੀਦੇ ਆ, ਤੇ ਪੈਨਸ਼ਨ 5 ਸਾਲਾਂ ਬਾਅਦ ਆਪਣੀ ਖਰੀ ਕਰਨੀ, ਆਹ ਕੰਮ ਆ, ਇਹਦੇ ਲਈ ਆਉਂਦੇ ਆ। ਤੁਸੀਂ ਕੋਈ ਵੀ ਦੇਖ ਲਓ, ਨਹੀਂ ਤੇ ਕਿਉਂ ਨੀ ਉੱਥੇ ਜਾ ਕੇ ਕਹਿੰਦੇ ਕਿ ਅਸੀਂ ਉਦੋਂ ਤੱਕ ਬਾਹਰ ਨੀ ਨਿਕਲਦੇ ਜਦੋਂ ਤੱਕ ਸੈਸ਼ਨ 15 ਦਿਨ ਨਹੀਂ ਹੁੰਦਾ? ਕਿਉਂ ਨੀ ਉਦੋਂ ਆਮ ਆਦਮੀ ਪਾਰਟੀ ਉੱਥੇ ਆਪਣਾ ਪੂਛ ਤੜਾ ਕੇ, ਜਾਂ ਅਕਾਲੀ ਦਲ ਕਹਿੰਦੇ ਵਿਰੋਧੀ ਪਾਰਟੀਆਂ ਨੂੰ ਢਾ ਲੈਣਾ ਚਾਹੀਦਾ, ਜਿਹੜੀ ਰੂਲਿੰਗ ਪਾਰਟੀ ਹੋਵੇ ਉਹਨਾਂ ਨੂੰ ਮਜਬੂਰ ਕਰਨਾ ਚਾਹੀਦਾ। ਜਿਵੇਂ ਹੁਣ ਦਿੱਲੀ ਦੇ ਵਿੱਚ ਕਿੰਨਾ ਕਿੰਨਾ ਰੌਲਾ ਪਿਆ, ਮੇਰਾ ਨਹੀਂ ਖਿਆਲ ਇੱਥੇ ਆਪਣੇ ਸਾਡੇ ਇਹੋ ਜਿਹਾ ਕੋਈ ਕਿਸੇ ਕਿਸਮ ਦੇ ਸੀਰੀਅਸ ਐਫਰਟ ਹੁੰਦੇ ਆ ਕਿ ਅਸੀਂ ਪੰਜਾਬ ਦੇ ਰਾਜਨੀਤੀ ਨੂੰ ਨਵਾਂ ਰੂਪ ਦਈਏ, ਨਾ ਕਿ ਅਸੀਂ ਸਿਰਫ ਆਪਣੇ ਆਪਣਾ ਸੱਤਾ ਚ ਆਉਣ ਦੀ ਕੋਈ ਨਾ ਕੋਈ ਤਰਕੀਬ ਲਾਉਂਦੇ ਰਹੀਏ ਦੂਜਿਆਂ ਨੂੰ ਰੌਲਾ ਪਾ ਕੇ। ਮਾਨ ਸਾਹਿਬ ਮੇਰੀ ਇੱਕੋ ਬੇਨਤੀ ਹੈ, ਅਜੇ ਤੁਸੀਂ ਨਾ ਮਿਨਿਸਟਰ ਆ ਨਾ MLA ਆ, ਉਂਝ ਤੁਹਾਡਾ ਰੁਤਬਾ ਚੰਗਾ ਆ, ਲੋਕ ਵੀ ਰਿਸਪੈਕਟ ਕਰਦੇ ਆ, ਪਰ ਜਿੰਨੀ ਅਸਰਸ਼ਨ ਦੇ ਨਾਲ ਤੁਸੀਂ ਹੁਣ ਬੋਲ ਰਹੇ ਆ, ਅਜੇ ਤੁਹਾਡੇ ਕੋਲ ਕੋਈ ਫਾਰਮਲ ਹੈ ਨਹੀਂ। ਜੇ ਕੱਲ ਨੂੰ ਸੱਤਾ ਚ ਆ ਜਾਊਗੇ ਫਿਰ ਤੇ ਤੁਸੀਂ ਲੋਕਾਂ ਦੀ ਬੋਲਤੀ ਬੰਦ ਕਰ ਦੋਗੇ? ਇਸ ਤਰ੍ਹਾਂ ਨਹੀਂ ਕਰੀਦਾ, ਥੋੜਾ ਜਿਹਾ ਮਾਇੰਡ ਨੂੰ ਡੈਮੋਕਰੇਟਿਕ ਮਾਇੰਡ ਰੱਖੋ, ਥੋੜਾ ਜਿਹਾ ਸੁਣੋ, ਥੋੜਾ ਜਿਹਾ ਸੁਣਾਓ। ਠੀਕ ਠੀਕ ਕ੍ਰਿਸ਼ਮਾ ਸ਼ਰਮਾ ਜੀ ਤੁਹਾਡੇ ਤੇ ਵੀ ਇਲਜ਼ਾਮ ਇਹ ਲੱਗਦੇ ਪਏ ਆ ਕਿ ਤੁਸੀਂ ਵੀ ਫਰੈਂਡਸ਼ਿਪ ਮੈਚ ਖੇਡਦੇ ਪਏ ਹੋ, ਤੁਹਾਨੂੰ ਵੀ ਪਤਾ ਹੈ ਕਿਹੜੇ ਮੰਤਰੀ ਦੇ ਖਿਲਾਫ਼ ਕਿੰਨਾ ਬੋਲਣਾ ਹੈ। ਇਹ ਆਮ ਆਦਮੀ ਪਾਰਟੀ ਵੀ ਲਗਾਤਾਰ ਕਹਿੰਦੀ ਰਹੀ ਹੈ, ਮੈਨੂੰ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਨਾ ਪਊਗਾ, ਕਿਉਂਕਿ ਜਦੋਂ ਤੁਸੀਂ ਰਾਣਾ ਸੋਢੀ ਦੇ ਖਿਲਾਫ਼ ਬੋਲਦੇ ਹੋ ਕਿਸ ਤਰ੍ਹਾਂ ਨਾਲ ਬੋਲਦੇ ਹੋ, ਸਾਊ ਸਿੰਘ ਧਰਮਸੋ ਦੇ ਖਿਲਾਫ਼ ਬੋਲਦੇ ਹੋ ਕਿਸ ਤਰ੍ਹਾਂ ਨਾਲ ਬੋਲਦੇ ਹੋ, ਸੁੰਦਰ ਸ਼ਾਮ ਅਰੋੜਾ ਦੇ ਖਿਲਾਫ਼ ਬੋਲਦੇ ਹੋ ਕਿਸ ਤਰ੍ਹਾਂ ਨਾਲ ਬੋਲਦੇ ਹੋ, ਜੇ ਇਕੱਲਾ ਕਰਾਂ ਨਾਮ ਗਾਉਂਗਾ ਤਾਂ ਬਲਵੀਰ ਸਿੱਧੂ ਦਾ ਨਾਮ ਵੀ ਆਊਗਾ, ਭਾਰਤ ਭੂਸ਼ਣ ਆਸ਼ੂ ਦਾ ਵੀ ਨਾਮ ਆਊਗਾ। ਕ੍ਰਿਸ਼ਨਪਾਲ ਸ਼ਰਮਾ ਜੀ, ਤੁਸੀਂ ਪੰਜਾਬ ਲਈ ਸੰਜੀਦਾ ਨਹੀਂ ਹੈਗੇ, ਤੁਹਾਨੂੰ ਪਤਾ ਉਹਦੀ ਪੋਲਿਟਿਕਸ ਕਿਵੇਂ ਕਰਨੀ, ਬਸ ਉਹ ਕਰਦੇ ਪਏ ਹੋ। ਕੇਪੀ ਜੀ, ਅੱਜ ਸਵਾਲ ਪੋਲਿਟਿਕਸ ਦਾ ਨਹੀਂ ਹੈ, ਅੱਜ ਸਵਾਲ ਪੰਜਾਬ ਦੇ ਭਵਿੱਖ ਦਾ ਹੈ। ਮੇਰੇ ਤੋਂ ਪਹਿਲਾਂ ਜ਼ਿਕਰ ਕੀਤਾ ਵੀ ਅਕਾਲੀ ਸਰਕਾਰ ਨੇ ਇਹ ਕੀਤਾ, ਅਕਾਲੀ ਸਰਕਾਰ ਨੇ ਉਹ ਕੀਤਾ, ਪਿਛਲੇ ਉਸ ਤੋਂ ਜੀ ਮੈਂ ਪਹਿਲਾਂ ਦੀ ਗੱਲ ਕਰਾਂ, 2007 ਜਦੋਂ ਸਾਡੀ ਸਰਕਾਰ ਬਣੀ ਸੀ, ਉਸ ਤੋਂ 30-35 ਸਾਲ ਪਹਿਲਾਂ ਤੱਕ ਕਦੀ ਸਰਕਾਰ ਰਿਪੀਟ ਨਹੀਂ ਸੀ ਹੋਈ। ਕੇਪੀ ਜੀ, ਪਹਿਲੀ ਵਾਰੀ 2012 ਚ ਸਰਕਾਰ ਰਿਪੀਟ ਹੋਈ ਸੀ, ਲੋਕਾਂ ਨੇ ਦੁਬਾਰਾ ਅਕਾਲੀ ਦਲ ਨੂੰ ਫਤਵਾ ਦਿੱਤਾ ਸੀ। ਇਹ ਨਹੀਂ ਕਿ ਅਕਾਲੀ ਸਰਕਾਰ ਲੋਕਾਂ ਦੇ 10 ਸਾਲ ਬਾਅਦ ਜਦੋਂ ਲੋਕਾਂ ਨੇ ਸਾਡੇ ਖਿਲਾਫ਼ ਫਤਵਾ ਦਿੱਤਾ, ਲੋਕਾਂ ਦੇ ਮਨਾਂ 'ਚ ਸ਼ੰਕੇ ਕੋਈ ਹੋਏ, ਅਸੀਂ ਵਿਰੋਧੀ ਧਿਰ 'ਚ ਬੈਠ ਗਏ, ਸਾਨੂੰ ਲੋਕਾਂ ਨੇ ਵਿਰੋਧੀ ਧਿਰ 'ਚ ਬਿਠਾਤਾ। ਪਰੰਤੂ ਗੱਲ ਇਹ ਹੈ ਵੀ ਜਿਹੜੇ ਗੱਲਾਂ ਕਾਂਗਰਸ ਨੇ ਆਪਣੇ ਮੈਨੀਫੈਸਟੋ 'ਚ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਹਾਸਲ ਕੀਤੇ ਹੈ, ਲੋਕਾਂ ਨੇ ਨਹੀਂ ਥੰਬਿੰਗ ਮੈਜੋਰਿਟੀ ਦਿੱਤੀ, ਉਹਦਾ ਰਿਸਪੌਂਸ ਲੋਕਾਂ ਵਾਸਤੇ ਚਾਹੀਦਾ ਸੀ। ਅੱਜ ਬਤੌਰ ਵਿਰੋਧੀ ਧਿਰ ਸਾਡੇ ਚੌਕੀਦਾਰ ਦਾ ਰੋਲ ਹੈ, ਸਾਡੀ ਜੋ ਡਿਊਟੀ ਬਣਦੀ ਹੈ। ਅੱਜ ਕੇਪੀ ਜੀ ਇਕੱਲਾ ਵਿਰੋਧੀ ਧਿਰ ਨਹੀਂ ਕਹਿ ਰਿਹਾ, ਅੱਜ ਸਿਰਫ ਨਵਜੋਤ ਸਿੰਘ ਸਿੱਧੂ ਦੀ ਅਗਵਾਈ 'ਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸਾਰੇ ਮਿਨਿਸਟਰ ਈਵਨ ਮਾਫੀਆ ਤੱਕ ਦੱਸਦੇ ਸੀ ਦਿੱਲੀ ਜਾ ਕੇ ਕਿ ਸ਼ਰਾਬ ਮਾਫੀਆ, ਮਾਈਨ ਮਾਫੀਆ, ਇਹ ਮਾਫੀਆ। ਔਰ ਜਦੋਂ ਇਹੀ ਸਵਾਲ ਕਾਂਗਰਸ ਵਾਲੇ ਕਹਿ ਦੇਣ ਕਿ ਅਸੀਂ ਕੀ ਮੂੰਹ ਲੈ ਕੇ ਲੋਕਾਂ ਜਾਵਾਂਗੇ, ਤਾਂ ਇਸ ਤੋਂ ਅੱਗੇ ਕੁਛ ਨਹੀਂ ਰਹਿ ਜਾਂਦਾ। ਅੱਜ ਸਵਾਲ ਇਹ ਹੈ ਕਿ ਅੱਜ ਕਿਸੇ ਤਰ੍ਹਾਂ ਵੀ ਲੋਕ ਇਹ ਪੁੱਛਦੇ ਆ, ਅੱਜ ਤੂੰ ਕਿਸੇ ਕਿਹੜੇ ਫਰੰਟ ਤੇ ਮੈਨੂੰ ਦੱਸੋ ਵੀ ਸਰਕਾਰ ਕਾਮਯਾਬ ਹੈ? ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਓ। ਠੀਕ ਠੀਕ ਹੈ ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਚਲੋ ਤੁਸੀਂ ਘੁਟਾਲਿਆਂ ਦੀ ਗੱਲ ਕਰ ਲਓ, ਤੁਸੀਂ ਜ਼ਹਿਰੀਲੀ ਸ਼ਰਾਬ ਦੀ ਗੱਲ ਕਰ ਲਓ, ਤੁਸੀਂ ਕਿਹੜੇ ਫਰੰਟ ਤੇ ਮੈਨੂੰ ਦੱਸੋ ਵੀ? ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ, ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ। ਸਵਾਲ ਬਹੁਤ ਸਾਰੇ ਆ, ਨਵਜੋਤ ਸਿੰਘ ਸਿੱਧੂ ਇਸ ਇਹਨਾਂ ਪੂਰੇ ਮੁੱਦਿਆਂ 'ਤੇ ਚੁੱਪ ਕਿਉਂ ਹੈਗੇ? ਸਵਾਲ ਇਹ ਵੀ ਹੈਗਾ, ਵਾਪਸ ਆ ਰਿਹਾ।
सवाल वड्डा इको कर रहे हैं कथित भ्रष्टाचार करे वजीर ते पंजाब सरकार तो कैसी कार्रवाई की उम्मीद। प्रिंस कोलर साहब तुम आपका स्टैंड बदलना नहीं होना गा, नवजोत सिंह सिद्धू इस इन पूरे मुद्दों चुप के बैठे है। गल है देखो बार बार गल कृष्ण जी ने की, मैं दस दया जी असी जिहड़े वादे किए आम आदमी पार्टी वाले भी बार बार एको ही गल गुटका साहब की गल करते हैं, असी जिनी समर्था सी किसानां दे माफ किए जी, जिहड़े एससी लोन वेवर कीतियां, होर किसानां नूं सरबत सेहत बीमा योजना च होर लिआंदा, 42 लाख परिवार लिआंदा, बहुत सारिया स्कीमां ने। असी तो अपनी नीयत से साडे कोई शक ही नहीं कर सकता, असी काम कर रहे जो जो रेवन्यू जिस तरह इन्हां दे अकाली दल 300 नवे बने प्रधान ही तुहाडे ते शक करदे पए। गल है के पी जी कोई शक उन्हां किते कोई नहीं कीता, जिहड़े बार बार गल्लां करदे आ कि माफिया वा सारिया ने दिल्ली गया, मैं पुछना चाहुंदा कृष्ण पाल जी तुसीं नाल गए सी दिल्ली कि आप दिल्ली उत्थे की गल्लां होईयां, पार्टी की इंटरनल बाई दी पॉलिटिक्स दे रिगार्डिंग मीटिंगां हुंदियां ने, सारा हुंदा वा, तुसी कोई असी सारे फ्रंट्स से काम कीता वा, जो जो साडी सरकार की जिन्नी समर्था उदों वध के कर रहे हैं और आने वाले दिनों च भी करांगे। 75-25 तो नाल जाण दी जरूरत भी नहीं, जो 75-25 तो के पी जी एवं गल्लां मीडिया ने 75-25 किहड़ा 75-25 है, 14 साल सीएम साहब ते केस चलदा रहा, उस तो बाद कोर्टां चों असी बरी होए हैं, जे 75-25 हुंदा ते 14 साल केस लड़दे आपां जी। गल्लां ए एवें इन्हां दा काम है गल्लां बनाउण दा, मैं ते कह रहा इन्हां कोई मुद्दा ही नहीं हैगा सिवाय गल्लां बनाउण दे। जिहड़ी ये अलाइंड आर्डर की गल कृष्ण जी करदे आ, बसां चों ला ला के जो धीआं भैणां दीआं इज्जतां लुटदे रहे आ, गोलियां मारदे रहे दलितां दीआं, अज्ज इन्हां नूं दलितां दी याद आ गई आ, अज्ज इन्हां नूं हिंदुआं दी याद आ गई आ, ते 10 साल क्यों नहीं इन्हां नूं याद आई, हुण ही बना देण प्रधान सुखबीर बादल जी नूं, बना देण दलित नूं प्रधान श्रोमणी अकाली दल दा, कितें एसजीपीसी च कुछ नहीं, सिर्फ ड्रामा करदे आ। प्रिंस खुल्लर साहब इहदा मतलब कांग्रेस स्टैंड पक्का, बिल्कुल पंज मंत्रियां ते कोई इल्जाम नहीं हैगा, सारे इल्जाम बेबुनियाद है, विरोधी धिरां वी रौला पा रहीआं। बिल्कुल जे कोई इल्जाम कहे ते साबित होगा उत्ते कार्रवाई होगी, इह वी गल मैं नाल कह रहा। कृष्णपाल शर्मा जी कार्रवाई होगी जे इल्जाम साबित होया तां, जां इल्जाम साबित होगा कार्रवाई होण तों बाद, पर अज दी तरीक विच क्लीन चिट है कृष्णपाल जी। कार्रवाई उही क्लीन चिट वाली होएगी जी, सरकार दा जिहड़ा सरकार दे खिलाफ बोलेगा एमएलए उहदी कार्रवाई हो जाएगी, थोड़ी बहुती जिहड़ा नहीं बोलेगा उहदी नहीं, उहदे ठप्प लई जाएगी। अज मैं पुछना चाहना भी पावर दे दो सेंटर बने हुए हैं एसकेपी जी, अज कल जलालपुर साहब की क्लीयर आ रही सी गल, मीडिया नशर हुई है कि मैं नवजोत सिंह जी नूं मजबूत करना साडे प्रधान है, इस करके मेरे ते कार्रवाई हो रही है। इस तों वड्डी उदाहरण होर की हो सकती है, ਜਦੋਂ ਦਿੱਲੀ ਗਏ ਸੀ ਸੀਐਮ ਸਾਹਿਬ ਨੇ 33 ਮੰਤਰੀਆਂ ਦੀ ਲਿਸਟ ਦਿੱਤੀ ਐਮਐਲਏ ਦੀ, ਉੱਥੇ ਕਿ ਕਿਹਨਾਂ ਇਹ ਮੀਡੀਆ ਨਸ਼ਰ ਹੋਈਆਂ ਗੱਲਾਂ ਕਿ ਉਹ ਫਾਈਲਾਂ ਲੈ ਕੇ ਗਏ ਆ, ਦੂਸਰੇ ਪਾਸੇ ਸਿੱਧੂ ਸਾਹਿਬ ਗਏ ਆ, ਸਿੱਧੂ ਸਾਹਿਬ ਅੱਜ ਤੱਕ ਇਸ ਤਰ੍ਹਾਂ ਕਹਿ ਰਹੇ ਆ ਕਿ ਇਸ ਤਰ੍ਹਾਂ ਕਰੋ, ਇਹ 18 ਨੁਕਤੇ ਕਰੋ, 5 ਨੁਕਤੇ ਕਰੋ, ਅੱਜ ਸਿੱਧੂ ਸਾਹਿਬ ਕਹੋ ਸਾਰੀ ਗੱਲਾਂ ਭੁੱਲ ਗਏ ਕਿ ਇਹ ਗੱਲ ਕੀਤੀ ਸੀ ਅਸੀਂ ਦਿੱਲੀ ਚ। ਅੱਜ ਹਾਲਾਤ ਇਹ ਹੈ ਕਿ ਇੱਕ ਦੂਸਰੇ ਨੂੰ ਆਪਣੀ ਸਕਿੱਲ ਸੇਵ ਕਰਨ ਵਾਸਤੇ, ਆਪਣੀ ਸੀਟ ਸੇਵ ਕਰਨ ਵਾਸਤੇ ਅੱਜ ਤਰ੍ਹਾਂ ਤਰ੍ਹਾਂ ਦੇ ਡਰਾਮੇ ਕੀਤੇ ਜਾ ਰਹੇ ਆ। अकाली दल ने आम आदमी पार्टी तो कोई सेध नहीं लैनी केपी जी, आम आदमी पार्टी इस टाइम फ्रस्ट्रेशन दे दौर चो गुजर रही है, इस करके श्रोमणी अकाली दल का अपना प्रोग्राम है, अपनी नीति है, अपने तरीके नाल असीं विरोध करांगे। ਅਸੀਂ ਸਮੁੱਚੇ ਅਸੀਂ ਕਿਸੇ ਨੂੰ ਵਿਅਕਤੀਗਤ ਨਿਸ਼ਾਨਾ ਨਹੀਂ ਬਣਾ ਰਹੇ, ਨਾ ਹੀ ਸਾਡੀ ਕਿਸੇ ਨਾਲ ਜਾਤੀ ਰੰਜਿਸ਼ ਹੈ, ਅਸੀਂ ਸਰਕਾਰ ਦੀ ਨੀਤੀਆਂ ਦੇ ਖਿਲਾਫ ਆ, ਅਸੀਂ ਉਹਨਾਂ ਗੱਲਾਂ ਦੇ ਖਿਲਾਫ ਆ ਜਿਹਨਾਂ ਗੱਲਾਂ ਕਰਕੇ ਲੋਕਾਂ ਨੂੰ ਮੂਰਖ ਬਣਾ ਕੇ ਤੁਸੀਂ ਸਦਕਾ ਸੱਤਾ ਦੇ ਕਾਬਜ ਹੋਏ। ਅੱਜ ਤੁਸੀਂ ਅੱਜ ਹਰ ਪੰਜਾਬੀ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਿਹਾ। ਅਕਾਲੀ ਦਲ ਪੰਜਾਬ ਮਾਫੀ ਦੀ ਗੱਲ ਕਰਦੇ, ਕੇਪੀ ਜੀ ਮੈਂ ਤੁਹਾਨੂੰ ਗੱਲ ਦੱਸਾਂ ਛੋਟੀ ਜੀ, ਇਹ ਕਹਿੰਦੇ ਵੀ 5 ਕਿੱਲੇ ਤੋਂ ਘੱਟ ਕਰਜ਼ੇ ਮਾਫ ਕਰਤੇ ਸੀ ਸਾਰੇ, ਮੈਂ ਇਸ ਗੱਲ ਦੀ ਆਪ ਉਦਾਹਰਣ ਆ, ਮੇਰੇ ਕੋਲ 2.5 ਕਿੱਲੇ ਜ਼ਮੀਨ ਹੈ, ਮੇਰੇ ਤੇ 2 ਲੱਖ ਰੁਪਏ ਕਰਜ਼ਾ ਹੈ, ਔਰ ਮੈਂ ਬੈਂਕ ਤੇ 10 ਗੇੜੇ ਮਾਰ ਲਏ, ਮੇਰਾ ਕਰਜ਼ਾ ਨਹੀਂ ਮਾਫ ਹੋਇਆ, ਇਹ ਸਰਮਾਏਦਾਰਾਂ ਦੀ ਗੇਮ ਰਹਿ ਗਈ। ਮੈਂ ਗਰੀਬ ਵਿਅਕਤੀ ਆ ਇੱਕ ਕੇਪੀ ਜੀ, ਮੈਂ ਆਪਣੀ ਉਦਾਹਰਣ ਦੇ ਰਿਹਾ ਕਿ ਮੇਰੇ ਕੋਲ 5 ਕਿੱਲੇ ਤੋਂ ਘੱਟ ਜ਼ਮੀਨ ਹੈ, ਮੇਰੇ ਤੇ 2 ਲੱਖ ਰੁਪਏ ਕਰਜ਼ਾ ਹੈ, ਤੁਸੀਂ ਕੇਪੀ ਜੀ ਨੂੰ ਭੇਜ ਦਿਓ ਜੀ ਮਾਫ ਕਰਾ ਦਿੰਨੇ ਆ, ਤੁਸੀਂ ਪਤਾ ਨਹੀਂ ਕਿਹੜੇ ਦਫ਼ਤਰ ਦੇ ਚੱਕਰ ਕੱਢਦੇ ਰਹੇ ਹੋ ਜਿੱਥੇ ਨਹੀਂ ਹੋਇਆ। ਕ੍ਰਿਸ਼ਨ ਜੀ ਕਾਗਜ਼ ਭੇਜ ਦਿਓ ਅਸੀਂ ਕਰਾ ਦਿੰਦੇ ਹਾਂ। ਮੇਰੇ ਵਰਗੇ ਸੈਂਕੜੇ ਲੋਕ ਅੱਜ, ਮੈਂ ਕਿਹਾ ਲਿਆਓ ਲਿਸਟ ਦਿਓ, ਸੈਂਕੜੇ ਲੋਕ ਨੇ ਜਿਹੜੇ ਕ੍ਰਿਸ਼ਨਪਾਲ ਜੀ ਆਪਾਂ ਮਸਲੇ ਦਾ ਹੱਲ ਲੱਭੀ ਹੈ ਨਾ, ਕਰਜ਼ਾ ਮਾਫੀ ਦੇ ਚੱਕਰ ਚ ਵਿਆਜ ਦੇ ਵਿਆਜ ਚੱਲ ਗਿਆ ਹੋਰ, ਕ੍ਰਿਸ਼ਨਪਾਲ ਜੀ ਸਾਡਾ ਕਰਜ਼ਾ ਮਾਫ ਹੋ ਜਾਏਗਾ। ਕ੍ਰਿਸ਼ਨਪਾਲ ਜੀ ਵਿਆਜ ਚੱਲ ਰਿਹਾ ਲਗਾਤਾਰ, ਉਹ ਦਿਨ ਰਾਤ ਚੱਲ ਰਿਹਾ ਵਿਆਜ, ਉਹ ਬੰਦ ਨਹੀਂ ਹੋਇਆ।
सिर्फ मीडिया की सुर्खियां बटोरन लई काम करदे पए हो, तुहाडे ते बार बार इल्जाम लगदे पए आ, इस तों इलावा तुहाडे कोल मुद्दा कोई नहीं हैगा। लास्ट लास्ट कमेंट तुहाडा। इन्हां दे कहण नाल की हुंदा जी? आ रहे प्रसाद, आ रहे कांग्रेस है, सानू पता है दोनों पार्टियां रल के लंबे समय तो पंजाब नूं लुट रहीयां ने। पंजाब दे सिर ते 3 लाख करोड़ दा कर्जा हो गया, पंजाब दा नौजवान आईलैट्स करके बाहरले मुल्कां वाले पासे जा रहा, किसान खुदकुशियां कर रहा, और जिहड़े टीचर ने उन्हां दे डांगां पै रहीयां ने, जिहड़े ठेके ते रखे टीचर आ कदे बादल साहब जाण तों पहलां मैनीफेस्टो जारी कर गए, कदे कदे हुण कैप्टन साहब कर रहे ने नोटिफिकेशन जारी, इह सब गल्लां वाले ने जी। पंजाब दे लोक बड़ी अच्छे तरीके नाल इन्हां दोनों पार्टियां नूं जाणदे आ। 2022 ਦੇ ਵਿੱਚ ਇਹਨਾਂ ਦਾ ਜਿਹੜਾ ਹਸ਼ਰ ਹੋਊਗਾ ਨਾ, ਜਿਵੇਂ ਦਿੱਲੀ ਦੇ ਵਿੱਚ ਕਾਂਗਰਸ ਤਾਂ ਹੋ ਗਈ 0 ਔਰ ਬੀਜੇਪੀ ਜਿਹੜੀ ਆ ਉਹ ਤਰਸ ਰਹੀ ਆ ਕਿ ਕਿਸੇ ਨਾ ਤਰੀਕੇ ਨਾਲ ਸਾਡਾ ਹੱਥ ਪੈ ਜਾਵੇ। ਪੰਜਾਬ ਦੇ ਵਿੱਚ ਵੀ ਅਕਾਲੀ ਦਲ ਤਾਂ ਭੱਜ ਗਿਆ ਸੀ ਦਿੱਲੀਓਂ ਇਲੈਕਸ਼ਨ ਲੜਨ ਤੋਂ ਜੀ, ਔਰ ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਹੋਣਗੇ, ਕਿਉਂਕਿ ਬਾਬਾ ਬੁੱਲੇ ਸ਼ਾਹ ਕਹਿੰਦੇ ਜਿਹਦੇ ਪੱਲੇ ਸੱਚ ਕੋਠੇ ਚੜ ਕੇ ਨੱਚ। ਪ੍ਰੋਫੈਸਰ ਸਾਹਿਬ ਜੇ ਦੇਵਮਾਨ ਬੋਲਦਾ ਨਾ, ਦੇਵਮਾਨ ਇੱਕ ਆਰਟਿਸਟ ਆ, ਫਿਲਮਾਂ 'ਚ ਕੰਮ ਕੀਤਾ, ਸਿੰਗਿੰਗ ਕੀਤੀ ਆ, ਗਏ ਦੁਨੀਆ ਦੇਖੀ ਹੈ, ਪਤਾ ਕੌਣ ਕਿੰਨੇ ਕੁ ਪਾਣੀ 'ਚ ਆ। ਜੇ ਮੈਂ ਗੱਲ ਕਰਦਾ ਤਾਂ ਸੱਚ, ਜਿਹੜਾ ਬੰਦਾ ਸੱਚਾ ਹੁੰਦਾ ਨਾ ਪ੍ਰੋਫੈਸਰ ਸਾਹਿਬ, ਉਹ ਕਦੇ ਨਹੀਂ ਦੱਬਦਾ ਔਰ ਆਪਣੀ ਆਵਾਜ਼ ਜਿਹੜੀ ਹੈ ਬੁਲੰਦ ਕਰਦਾ। ਬਾਬਾ ਬੁੱਲੇ ਸ਼ਾਹ ਕਹਿੰਦੇ ਜਿਹਦੇ ਪੱਲੇ ਸੱਚ ਕੋਠੇ ਚੜ ਕੇ ਨੱਚ, ਸੱਚ ਦਾ ਪਹਿਰਾ ਦੇ ਰਹੇ ਹਾਂ, ਲੋਕਾਂ ਨੂੰ ਜਗਾ ਰਹੇ ਹਾਂ, ਔਰ ਮੈਨੂੰ ਉਮੀਦ ਆ ਕਿ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਦਾ ਸੁਪੜਾ ਸਾਫ਼ ਹੋਊਗਾ ਪੰਜਾਬ ਦੇ ਵਿੱਚ। ਦੇਵਮਾਨ ਜੀ ਅਕਾਲੀ ਦਲ ਵੀ ਕਹਿੰਦਾ ਕਾਂਗਰਸ ਸੁਪੜਾ ਸਾਫ਼ ਹੋ ਜਾਊਗਾ, ਆਮ ਆਦਮੀ ਪਾਰਟੀ ਵੀ ਕਹਿੰਦੀ ਸੁਪੜਾ ਸਾਫ਼ ਹੋ ਜਾਊਗਾ ਪੰਜਾਬ। ਦੇਵਮਾਨ ਜੀ ਮੇਰਾ ਸਵਾਲ ਇਹ ਹੈ, ਪੰਜਾਬ ਮੁੜ ਲਈ ਤੇ ਕਿਵੇਂ ਆਊਗਾ ਸਰ? ਤੁਸੀਂ ਤਾਂ ਇੱਕ ਦੂਜੇ ਸੁਪੜੇ ਸਾਫ਼ ਕਰੀ ਜਾਓਗੇ, ਜਿਹੜਾ ਪੰਜਾਬ ਦਾ ਸੁਪੜਾ ਸਾਫ਼ ਹੋਇਆ ਉਹਨੂੰ ਵਾਪਸ ਕਿਵੇਂ ਲੈ ਕੇ ਆਵਾਂਗੇ? ਸਰ ਪੰਜਾਬ ਨੂੰ ਚਾਹੀਦੀ ਇਮਾਨਦਾਰ ਲੀਡਰਸ਼ਿਪ, ਪੰਜਾਬ ਨੂੰ ਚਾਹੀਦੀ ਆ ਇਮਾਨਦਾਰ ਪਾਰਟੀ, ਉਹ ਆਮ ਆਦਮੀ ਪਾਰਟੀ ਤੋਂ ਬੈਸਟ ਕੋਈ ਆਪਸ਼ਨ ਨਹੀਂ ਹੈ। ਅਕਾਲੀ ਦਲ 5 ਵਾਰ ਬਾਦਲ ਸਾਹਿਬ ਮੁੱਖ ਮੰਤਰੀ ਬਣ ਗਏ, ਪੂਰੇ ਪੰਜਾਬ 'ਚੋਂ ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦੇਵੇ ਵੀ ਬਾਦਲ ਸਾਹਿਬ ਦਾ ਕੀਤਾ ਇੱਕ ਵੀ ਕੰਮ ਕਿਸੇ ਨੂੰ ਯਾਦ ਹੋਵੇ। ਦੂਸਰੀ ਵਾਰ ਮੁੱਖ ਮੰਤਰੀ ਬਣ ਗਏ ਕੈਪਟਨ ਅਮਰਿੰਦਰ ਸਿੰਘ ਜੀ, ਅਗਰ ਪੰਜਾਬ ਦੇ ਵਿੱਚੋਂ ਇੱਕ ਬੰਦਾ ਦੱਸ ਦੇਵੇ ਵੀ ਕੈਪਟਨ ਸਾਹਿਬ ਨੇ ਆਹ ਕੰਮ ਕੀਤੇ ਆ ਜੀ, ਤਾਂ ਅਸੀਂ ਉਹਨਾਂ ਨੂੰ ਦੇਣਦਾਰ ਆ ਜੀ। ਅਗਰ ਇਹਨਾਂ ਪਾਰਟੀਆਂ ਨੇ ਮੌਕੇ ਦਿੱਤੇ, ਠੀਕ ਹੈ, ਅੱਜ ਪੰਜਾਬ ਦੇ ਲੋਕਾਂ ਦੀ ਇੱਕੋ ਇੱਕ ਆਵਾਜ਼ ਆ ਕਿ ਅਸੀਂ ਇਹਨਾਂ ਨੂੰ ਪਰਖ ਲਿਆ, ਪਰਖਿਆਂ ਨੂੰ ਦੁਬਾਰਾ ਨਹੀਂ ਪਰਖਣਾ ਅਸੀਂ। ਠੀਕ ਹੈ ਦੇਵਮਾਨ ਜੀ ਰੁਕ ਜਾਓ ਪਲੀਜ਼। ਪ੍ਰੋਫੈਸਰ ਮਨਜੀਤ ਸਿੰਘ, ਨਾ ਤਾਂ ਮਿਸਟਰ ਪ੍ਰਕਾਸ਼ ਸਿੰਘ ਬਾਦਲ ਨੇ ਕੁਛ ਕੀਤਾ ਪੰਜਾਬ ਦੇ ਲਈ, ਨਾ ਕੈਪਟਨ ਅਮਰਿੰਦਰ ਸਿੰਘ ਨੇ ਕੁਛ ਕੀਤਾ ਪੰਜਾਬ ਦੇ ਲਈ। ਜਿਹੜੀ ਕਰਪਸ਼ਨ ਫਰੀ ਲੀਡਰਸ਼ਿਪ ਹੈ ਉਹ ਆਮ ਆਦਮੀ ਪਾਰਟੀ ਦੇ ਸਕਦੀ ਹੈ, ਭਵਿੱਖ ਆਮ ਆਦਮੀ ਪਾਰਟੀ ਦੇ ਹੱਥ ਵਿੱਚ ਹੈ ਪੰਜਾਬ ਦਾ। ਇਹਨਾਂ ਨੇ ਕੁਛ ਨਹੀਂ ਕਰਨਾ, ਨਾ ਕਿਸੇ ਤੇ ਕਾਰਵਾਈ ਕਰਨੀ ਹੈ, ਇਹਨਾਂ ਨੇ ਘੁਟਾਲੇ ਦੇ ਘੁਟਾਲੇ ਕਰਨੇ, ਆਮ ਆਦਮੀ ਪਾਰਟੀ ਕਹਿੰਦੀ ਹੈ। ਪ੍ਰੋਫੈਸਰ ਮਨਜੀਤ ਸਿੰਘ, ਲਾਸਟ ਕਮੈਂਟ। ਕੇਪੀ ਸਿੰਘ, ਮੈਨੂੰ ਤਾਂ ਖੁਦ ਬੜੀ ਉਮੀਦ ਸੀ 2014 'ਚ, ਮੈਂ ਤੇ ਆਪ 9 ਮਹੀਨੇ ਯੂਨੀਵਰਸਿਟੀ ਦੇ ਵਿੱਚੋਂ ਵਿਦਆਊਟ ਪੇ ਛੁੱਟੀ ਲੈ ਕੇ ਲੱਗਾ ਰਿਹਾ ਕਿ ਕੁਛ ਬਣ ਜਾਏ। ਦੇਵਮਾਨ ਜਿਸ ਤਰ੍ਹਾਂ ਜੋਸ਼ ਵਿੱਚ ਸੀ, ਅਸੀਂ ਵੀ ਜੋਸ਼ ਵਿੱਚ ਸੀ, ਪਰ ਉਹ ਇਕੱਠੇ ਹੀ ਨਹੀਂ ਰਹਿੰਦੇ, ਆਪ ਹੀ ਨਹੀਂ ਆ। ਲੋਕ ਤੇ ਵਰਡਿਕਟ ਦਿੰਦੇ ਆ, ਬਾਰ ਬਾਰ ਦਿੰਦੇ ਆ, ਪਰ ਨਹੀਂ ਇਹਨਾਂ ਕੋਲ ਇਕੱਠੇ ਰਿਹਾ ਜਾਂਦਾ। ਕਿੱਥੇ ਗਏ MLA, ਹੁਣ ਕਿੱਧਰ ਕਿੱਧਰੋਂ ਆਏ ਸੀ, ਹੁਣ ਫੇਰ ਇਕੱਠੇ ਕਰੀ ਜਾਂਦੇ ਆ। ਆ ਮਾਨ ਦੇ ਗਰੁੱਪ ਦੇ ਕੱਲ ਆ ਕੇ ਇਹਨਾਂ ਦੇ ਆਪਣੇ ਪਾਰਟੀ 'ਚ ਮੁਜ਼ਾਹਰਾ ਕਰਕੇ ਗਏ ਆ, 39 ਸੈਕਟਰ ਮੇਰੇ ਗਵਾਂਢ ਦੇ ਵਿੱਚ ਮੁਜ਼ਾਹਰਾ ਆਪਣੀ ਪਾਰਟੀ ਵਿਰੁੱਧ ਕਰਕੇ ਗਏ ਆ ਸੰਗਰੂਰ ਤੋਂ। ਉਹ ਕਹਿੰਦੇ ਆ ਜੀ 9 ਹਲਕੇ ਆ, 4 ਕਾਂਗਰਸ ਦੇ ਬੰਦੇ ਹਲਕਾ ਇੰਚਾਰਜ ਬਣਾ ਤੇ ਆ, ਤੇ 3 ਅਕਾਲੀਆਂ ਚੋਂ ਬਣਾ ਤੇ ਆ, ਤੇ ਅਸੀਂ ਡੰਡੇ ਵਜਾਉਣੇ ਆ, ਤਾਂ ਅਸੀਂ 8-8, 9-9 ਸਾਲਾਂ ਦੇ ਬੈਠੇ ਆ। ਸਰਦੂਲਗੜ੍ਹ ਵਾਲੇ ਵੀ ਆਏ ਸੀ, ਸਰਦੂਲਗੜ੍ਹ ਵਾਲੇ ਵੀ ਆਏ, 4 ਉਧਰੋਂ ਲੈ ਲਓ, 2 ਉਧਰੋਂ। ਇੱਕ ਮਿੰਟ ਮੈਂ ਇਹ ਕਹਿਣਾ, ਦੇਵਮਾਨ ਜੀ ਇੱਕ ਮਿੰਟ ਪਲੀਜ਼, ਇਦਾਂ ਨਾ ਕਰੋ। ਇਮਾਨਦਾਰੀ ਦੀ ਸੈਲਫ ਸਰਟੀਫਿਕੇਸ਼ਨ ਮਾਨ ਸਾਹਿਬ ਆਪਣੇ ਆਪ ਨੂੰ ਦੇ ਰਿਹਾ, ਅਸੀਂ ਇਮਾਨਦਾਰ ਆ, ਬਾਕੀ ਬੇਈਮਾਨ ਆ। ਜੇ ਇੰਨੇ ਇਮਾਨਦਾਰ ਆ ਤੇ ਤੁਸੀਂ ਇਨਕਮ ਟੈਕਸ ਆਪਣੇ ਸਾਰੇ MLA ਤੋਂ ਜਿਹੜਾ ਦਿੱਤਾ ਸਰਕਾਰ ਨੇ ਉਹ ਵਾਪਸ ਕਰਵਾਓ। ਉਹ ਕਹਿ ਕੇ ਅਸੀਂ ਆਪ ਦੇਵਾਂਗੇ ਇਨਕਮ ਟੈਕਸ, ਇਹ ਅੱਜ ਇੱਥੇ ਅਨਾਉਂਸ ਕਰਕੇ ਜਾਣ। ਇਹ ਗੱਡੀਆਂ ਕਿਤੇ ਕਾਨੂੰਨ 'ਚ ਨਹੀਂ ਲਿਖਿਆ ਕਿ ਤੁਹਾਨੂੰ ਇਨੋਵਾ ਗੱਡੀਆਂ ਨਵੀਆਂ ਮਿਲਣੀਆਂ ਤੇ ਸਰਕਾਰ ਉਹ 'ਚ ਤੇਲ ਪਾ ਕੇ ਦਊਗੀ, ਕਿੱਥੇ ਲਿਖਿਆ ਮੈਨੂੰ ਦੱਸੋ ਤਾਂ। ਇਹ ਆਪਣੇ ਆਪ ਹੀ ਇੱਕ ਰਵਾਇਤ ਬਣਾ ਲਈ ਆ ਕਿ ਸਾਰਿਆਂ ਨੂੰ ਦੇਣੀਆਂ। ਹਾਕਮ ਪਾਰਟੀ ਜਿਹੜੇ MLA ਆ ਉਹਨਾਂ ਨੂੰ ਜ਼ਿਆਦਾ ਚੰਗੀਆਂ ਦੇ ਦੇਣਗੇ, ਦੂਜਿਆਂ ਨੂੰ ਮਾੜੀਆਂ। ਨਾਚ ਪੁਲਿਸ ਵਾਲੇ ਦਾ ਕਿੱਥੇ ਲਿਖਿਆ ਕਿ ਹਰ ਕਿਸੇ ਨੂੰ ਨਾਲ ਪੁਲਿਸ ਦੇਣੀ ਆ, ਕਿਹੜੇ ਕਾਨੂੰਨ 'ਚ ਲਿਖਿਆ? ਇਹ ਸਾਰੇ ਕੰਮ ਤੁਸੀਂ ਬੰਦ ਕਰੋ, ਇਮਾਨਦਾਰ ਬਣ ਕੇ ਲੋਕਾਂ 'ਚ ਵਿਚਰੋ, ਤਾਂ ਪਤਾ ਲੱਗ ਜੂਗਾ ਕਿ ਤੁਸੀਂ ਇਮਾਨਦਾਰ ਹੈਗੇ ਆ। ਆਪਣੇ ਮੂੰਹੋਂ ਮੀਆਂ ਮਿੱਠੂ ਨਹੀਂ ਹੁੰਦਾ, ਤੁਹਾਡੇ ਕੋਲ ਲੋਕਾਂ ਨੂੰ ਉਮੀਦ ਬਹੁਤ ਆ, ਪਰ ਲੋਕਾਂ ਨੇ ਬਾਰ ਬਾਰ ਤੁਹਾਨੂੰ ਭਰੋਸਾ ਦਿੱਤਾ, ਤੁਸੀਂ ਆਪ ਹੀ ਭਰੋਸਾ ਤੋੜ ਦਿੰਦੇ, ਲੋਕ ਕੀ ਕਰਨ?
जिस तरीके बड़े जोश ना कह रहे हैं वो नवा नवा चलो होगा आउंदे देखो किवें हुंदा अगे अगे पता लग जाऊ। रसम मजीत सिंह तुसीं कह रहे हो कि बाकियां पार्टियां विच करप्शन हैगी है, ये सत्ता बदलने लई आए सी, सियासत बदलने लई आए सी, तां तुहानूं गुस्सा चढ़दा पिया। सत्ता बदलने नहीं कहते सी, कहते असीं सत्ता परिवर्तन नहीं करना, व्यवस्था परिवर्तन करनी है। अच्छा। पढ़ो तो केजरीवाल की किताब जिहड़ी है कि असीं ते स्वराज लैके आउणा, ओही ते कल इन्हां दे लीडर रौला पा रहे सीगे। ओह कहिंदे कहिंदे सीगे ओह केलियां वाले रेहड़ी वाला असीं उहनूं एमएलए बणाउणा, पंचर लाउण वाले फग्गू नूं असीं एमएलए बणाउणा, कहिंदा कित्थे गए हुण, हुण क्यों लै गए हुंदे। इक आखरी सवाल प्रसन्न जी सिंह, आखरी सवाल, अपने बंदे अपने अपने लीडरशिप विरोधता कर रहे हैं। चलो प्रसन्न जी सिंह, प्रसन्न जी सिंह प्रोफेसर साहब जी, हुण थोड़ी नहीं रही उम्र दे तकाजे ना, चलो इह साडा तां कोई कसूर नहीं। एक मिनट देवमान जी, देवमान जी एक मिनट, मैं कनेडा छड्ड के देवमान जी एक मिनट प्लीज, देवमान जी एक मिनट प्लीज सर, देवमान जी आपा, देवमान जी एक मिनट प्लीज सर, देवमान जी, देवमान जी एदा ना करो, देवमान जी एदा ना करो, एदा ना करो प्लीज, देवमान जी एदा ना करो प्लीज, डिमोरलाइज करना थोड़े कोल बिल्कुल कोई हक नहीं। देवमान जी एक मिनट रोजो प्लीज, एक मिनट देवमान जी, देवमान जी एक मिनट प्लीज, देवमान जी एक मिनट प्लीज, ये आम आदमी पार्टी की डिबेट नहीं हैगी, पंजाब की डिबेट हैगी। प्रसमजीत सिंह लास्ट कमेंट थोड़ा चाहिए, कैप्टन अमरिंदर सिंह कार्रवाई कोई करनगे इन्हां पंज मंत्रियों के खिलाफ, जां नवजोत सिंह सिद्धू कोई प्रेशर बिल्टअप करनगे इन्हां मंत्रियों के खिलाफ जां नहीं? देखो मैनू लगता विरोधी पार्टियां नालों ज़्यादा कांग्रेस के अंदरों ही जिहड़ा ज़्यादा विरोध था, प्रगट सिंह उन्होंने सब तो पहला झंडा चुकिया, तो उदों बाद नवजोत सिंह सिद्धू ने भी चुकिया, कितने घट विरोध था, पांच उन्हें हाथ च पॉइंट फड़ा के आया, अज फिर बयान आया कि जे तुसी नहीं टंगना ड्रग दे मामले चो, क्यों नहीं साढ़े तीन साल की कांग्रेस ने रिपोर्ट खोली है, सानू भी साढ़े तीन साल क्यों, फरवरी 2018 की रिपोर्ट जमा कराई है सीएम ने हरप्रीत सिद्धू ने, क्यों नहीं खोली, इन्होंने क्यों नहीं खुलवाई है, जेडे बिंदे वो नवजोत सिद्धू ते प्रगट नूं रौला पा रहे कि असीं सूत्र कर देंगे। और जेड़ा तुहाडा पॉइंटेड सवाल आ, कोई किसी ने एक्शन नहीं लैना, आपो अपनी गद्दियां नूं लगे होए आ, वो उन्होंने पत्याउंदे आ, उन्होंने ऐन उत्ते पड़ोस के रखे बिल्कुल नहीं लैन गए। हाँ जे वह नवजोत सिद्धू वाल अखा जाण की कोशिश करे तो उस वे टांग देंगे कैप्टन साहब। चलो बहुत धन्यवाद प्रसमजीत सिंह, प्रिंस कुलर अखीर च जाना पाया, प्रिंस कुलर का भी बहुत धनवाद, देवमान थोड़ा भी बहुत धनवाद, तो कृष्णपाल शर्मा जी थोड़ा भी बहुत धनवाद। प्रसमजीत सिंह मैं अखीर तक एक सवाल किया कि कैप्टन हथ क्लीन चिट, उन्होंने जवाब देता कि क्लीन चिट मिलेगी, कार्रवाई होएगी नहीं होगी, पर पंजाब दे पंज वजीरां ते वड्डे सवाल उठे है, इन्हां सवालों के विचाले मुद्दा पंजाब हैगा, पर पंजाब नूं मनफी करके जे निजी तौर पर इस नूं इल्ज़ाम तराशियां च देखना तो फिर इस मसले का कोई हल नहीं हो सकता। संवाद के जरिए, डायलॉग जरिए ये मसले हल किए जाते हैं, कार्रवाई किहड़ी सरकार करेगी, किवें करेगी, किहड़ी तेर है, किहड़ी जांच कमेटी बैठेगी, बहुत सारे सवाल है, क्योंकि इन्हां विचों पहलां ही सरकार है जिहड़ी वो इन्हां मामलों ते कार्रवाई जिहड़ियां हेठले पद्धर ते करदी पई है, मंत्रियों तक ते मुख्यमंत्री तक ये जांच पहुँचेगी जां नहीं पहुँचेगी, सवाल यही है। बहुत धन्यवाद।